सावे निंदिया करे जग सरावै भगती भगती ना ਇਹ ਤੇ ਕੰਮ ਚੱਲਦਾ ਹੀ ਰਹਿਣਾ ਸਾਧ ਸੰਗਤ ਜੀ ਜੇ ਗੁਰਦੁਆਰੇ ਬਹੁਤਾ ਜਾਣ ਲੱਗ ਪਿਆ ਸੰਤਾਂ ਦੇ ਬਹੁਤਾ ਜਾਣ ਲੱਗ ਪਿਆ ਘਰਦਿਆਂ ਨੇ ਵੀ ਰੌਲਾ ਪਾਉਣਾ ਹੋਰ ਵੀ ਕਹਿਣਗੇ ਵਿਹਲਾ ਹੀ ਹੈ ਤੇ ਦਾਤਰੀ ਨੂੰ ਦੰਦੇ ਇੱਕ ਪਾਸੇ ਨੇ ਦੁਨੀਆਂ ਨੂੰ ਦੋ ਪਾਸੇ ਜੇ ਹਟ ਗਿਆ ਗੁਰੂ ਦੇ ਪਾਸੋਂ ਲੈ ਬਸ ਹੋ ਗਿਆ ਚਾਹ ਪੂਰਾ ਕਿਸੇ ਪਾਸੇ ਨਹੀਂ ਇਸ ਕਰਕੇ ਆਪਣੇ ਧਰਮ ਦੇ ਨਾਲ ਪਰਪੱਕ ਰਹਿਣਾ ਆਪਣੇ ਗੁਰੂ ਦੇ ਨਾਲ ਪਰਪੱਕ ਰਹਿਣਾ ਦੁਨੀਆਂ ਮਾੜਾ ਕਹੀ ਜਾਵੇ ਦੁਨੀਆਂ ਚੰਗਾ ਕਹੀ ਜਾਵੇ ਹੁਣ ਦੁਨੀਆਂ ਦੇ ਪਿੱਛੇ ਲੱਗ ਕੇ ਆਪਣਾ ਧਰਮ ਛੱਡ ਦਈਏ ਦੁਨੀਆਂ ਨੇ ਕਿਹੜਾ ਸਾਡੇ ਨਾਲ ਜਾਣਾ ਕਬੀਰ ਦੀਨ ਗਵਾਇਆ ਦੁਨੀ ਸਿਉਂ ਦੁਨੀ ਨਾ ਚਾਲੀ ਸਾਥ ਪਾਏ ਕੁਹਾੜਾ ਮਾਰਿਆ ਗਾਫਲੇ ਆਪਣੇ ਹਾਥ ਹੁਣ ਕਈ ਵਾਰ ਸਾਧ ਸੰਗਤ ਦੀ ਕਈ ਪ੍ਰੇਮੀਆਂ ਨੂੰ ਕਹੋ ਅੰਮ੍ਰਿਤ ਸਕਲਾ ਨਾ ਜੀ ਸੇਵਾ ਕਰਨੀ ਪੈਂਦੀ ਆਇਆਂ ਗਿਆਂ ਦੀ ਪ੍ਰਾਹੁਣਿਆਂ ਦੀ ਲੈ ਦੱਸੋ ਆਪ ਤੇ ਇੱਦਾਂ ਹੀ ਦੁਨੀਆਂ ਦੇ ਪਿੱਛੇ ਲੱਗ ਕੇ ਰਿਸ਼ਤੇਦਾਰਾਂ ਦੇ ਪਿੱਛੇ ਲੱਗ ਕੇ ਕਈ ਤੇ ਪ੍ਰੇਮੀ ਅੰਮ੍ਰਿਤੇ ਨਹੀਂ ਛਕਦੇ ਜੀ ਸੇਵਾ ਕਰਨੀ ਪੈਂਦੀ ਫਿਰ ਇੱਦਾਂ ਹੁੰਦੀ ਨਹੀਂ ਇਹ ਧਰਮ ਨਹੀਂ ਗਵਾਉਣਾ ਭਗਤ ਜੀ ਕਹਿੰਦੇ ਆਪਣੇ ਪੈਰ 'ਤੇ ਖੁਆੜਾ ਨਹੀਂ ਮਾਰਨਾ ਲੋਕਾਂ ਦੇ ਦੁਨੀਆਂ ਦੇ ਪਿੱਛੇ ਲੱਗ ਕੇ ਸਮਝਾਉਂਦੇ ਨੇ ਦੇਖੋ ਗੱਲ ਚੱਲਦੀ ਸੀ ਮਹਾਂਪੁਰਖਾਂ ਦੀ ਰੱਬ ਦੇ ਪਿਆਰਿਆਂ ਦੀ ਸਾਧ ਸੰਗਤ ਦੀ ਉਹ ਵੱਖਰੀ ਹੈ ਚਾਲ ਕੋਈ ਸਾਧੂ ਸੀ ਬੰਦਗੀ ਵਾਲੇ ਆਪਣੇ ਸੇਵਕ ਨੂੰ ਕਹਿੰਦੇ ਆਹ ਲੈ ਜਾ ਟੋਕਰੀ ਜਾਂ ਪਿੰਡ ਵਾਲਿਆਂ ਤੋਂ ਗਰਾਹੀ ਕਰਕੇ ਰਿਹਾ ਪੈਸੇ ਮੰਗ ਕੇ ਲਿਆ ਸਤਿਵਚਨ ਜੀ ਚਲੇ ਗਿਆ ਸੇਵਾ ਮੰਗਦਾ ਰਿਹਾ ਸਾਰਾ ਦਿਹਾੜਿਆ ਮੰਗਦਾ ਸਾਰੀ ਦਿਹਾੜੀ ਮੰਗਦਾ ਰਿਹਾ ਗ੍ਰਾਹੀ ਕਰਦਾ ਰਿਹਾ ਕਿ ਹੋ ਗਿਆ 1000 ਰੁਪਈਆ ਹੁਣ ਸਾਧ ਸੰਗਤ ਤੁਰਿਆ ਹੁੰਦਾ ਹੁਣ ਸੋਚਾਂ 'ਚ ਪੈ ਗਿਆ ਵੀ ਐਡੀਆਂ ਸੰਤਾਂ 'ਤੇ ਗੱਡੀਆਂ ਚੱਲਦੀਆਂ ਨੇ ਐਡਾ ਕਾਰੋਬਾਰ ਡੇਰੇ ਦਾ ਵੀ ਕਿੱਦਾਂ ਚੱਲਦਾ ਉਹ ਇੰਨੀ ਮਾਇਆ ਤੋਂ ਬਿਨਾਂ ਕੰਮ ਕਿਵੇਂ ਚੱਲਦਾ ਸਾਰਾ ਦਿਨ ਮੰਗਦਾ ਰਿਹਾ 1000 ਹੋਇਆ ਸਾਹਮਣੇ ਕੀ ਵੇਖਦਾ ਇੱਕ ਸਰਦਾਰ ਆਉਂਦਾ ਕੋਟ ਪੈਂਟ ਪਾਇਆ ਹੋਇਆ ਉਹਨੇ ਉਹ ਆਇਆ ਗੁਰਮੁਖਾ ਕਿੱਧਰੋਂ ਆਇਆ ਬਈ ਕਹਿੰਦਾ ਜੀ ਬਾਬਿਆਂ ਨੇ ਸੇਵਾ ਵਾਸਤੇ ਭੇਜਿਆ ਸੀ ਕਿੰਨੀ ਖੋ ਗਈ 1000 ਕੇ ਹੋਇਆ ਜੀ ਉਹਨੇ ਕੱਢਿਆ ਕੋਟ ਦੀ ਜੇਬ 'ਚੋਂ 1 ਲੱਖ ਰੁਪਈਆ ਲੈ ਆ ਮੈਂ ਇੱਧਰੋਂ ਲੈ ਜੀ ਦੂਜੀ ਕੋਟ ਦੀ ਜੇਬ 'ਚੋਂ ਕੱਢਿਆ ਉਹ ਰੱਖਿਆ ਪਿੰਡ 'ਚੋਂ ਉੱਧਰੋਂ ਕਰਕੇ ਜੀ 4 ਲੱਖ ਰੁਪਈਆ ਟੋਕਰੀ 'ਚ ਰੱਖ ਦਿੱਤਾ ਨਾਲੇ ਬੇਨਤੀ ਕੀਤੀ ਉਹ ਸਰਦਾਰ ਨੇ ਕਹਿੰਦੇ ਨਾਲੇ ਮੇਰੀ ਮਹਾਂਪੁਰਖਾਂ ਨੂੰ ਨਮਸਕਾਰ ਕਰੀ ਫਤਿਹ ਬੁਲਾਈ ਨਾਲੇ ਬੇਨਤੀ ਕਰੀ ਵੀ ਮੇਰੀ ਗਰੀਬ ਦੀ ਸੇਵਾ ਨੂੰ ਪ੍ਰਵਾਨ ਕਰ ਲਿਓ ਮਹਾਂਪੁਰਖੋ ਉਹ ਬੜਾ ਹੈਰਾਨ ਹੋਇਆ ਟੋਕਰੀ ਭਰ ਕੇ ਤੁਰ ਪਿਆ ਚਲੇ ਗਿਆ ਮਾਂ ਹਾਂ ਬਈ ਕਿੰਨੀ ਕੁ ਹੋ ਗਏ ਮਾਇਆ ਕਹਿੰਦਾ ਮਹਾਰਾਜ ਸਾਰਾ ਦਿਨ ਮੰਗਦਾ ਰਿਹਾ ਅਤੇ 1000 ਕੇ ਹੋਇਆ ਪਤਾ ਨਹੀਂ ਕੌਣ ਸਰਦਾਰ ਆਇਆ ਇੱਧਰੋਂ ਘੱਟ 1 ਲੱਖ ਰੁਪਈਆ ਇੱਧਰੋਂ ਘੱਟ 4 ਲੱਖ ਰੁਪਈਆ ਰੱਖ ਦਿੱਤਾ ਟੋਕਰੀ 'ਚ ਕਹਿੰਦੇ ਵੀ ਸਰਦਾਰ ਦੇ ਚਰਨ ਹੀ ਫੜੇ ਕਹਿੰਦਾ ਜੀ ਕੌਣ ਸੀ ਕਹਿੰਦੇ ਜਿਹਦੀ ਸੇਵਾ ਕਰਦਾ ਸੀ ਉਹੀ ਹੈ ਮਹਾਰਾਜ ਉਹ ਰੱਬ ਸੀ ਹਾਂ ਕਹਿੰਦੇ ਤੁਹਾਡਾ ਦੁਨੀਆਂ ਵਾਲਿਆਂ ਦਾ ਭੁਲੇਖਾ ਕੱਢਣ ਵਾਸਤੇ ਵਿਖਰਿਆ ਸੰਤਾਂ ਦਾ ਗੁਜ਼ਾਰਾ ਦੁਨੀਆਂ ਦੇ ਆਸਰੇ ਚੱਲਦਾ ਨਹੀਂ ਸੰਤਾਂ ਦੇ ਜਿਹੜੇ ਸੰਤ ਪਰ ਹੈ ਕਿਤੇ ਕਿਤੇ ਹੀ ਸਾਧ ਸੰਗਤ ਜੀ ਸੰਤਾਂ ਦਾ ਕਹਿੰਦੇ ਨਹੀਂ ਸੰਤਾਂ ਕੇ ਕਾਰਜ ਆਪ ਖਲੋਆ ਹਰ ਕੰਮ ਕਰਾਵਣ ਆਇਆ ਰਾਮ ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ ਸਾਧੂਆਂ ਦੇ ਕੰਮ ਸਾਧ ਸੰਗਤ ਜੀ ਜਿਹੜੇ ਅਸੀਂ ਦੁਨਿਆਵੀ ਲੋਕ ਹਾਂ ਸਾਨੂੰ ਤਾਂ ਪਈ ਹੋਈ ਹੈ ਆਪੋ ਆਪਣੀ ਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ ਆਪਣੇ ਧੀਆਂ ਪੁੱਤਰਾਂ ਦੀ ਆਪਣੇ ਘਰ ਦੀ ਆਪਣੀਆਂ ਨੌਕਰੀਆਂ ਦੀ ਆਪਣੀਆਂ ਜ਼ਮੀਨ ਜਾਇਦਾਦਾਂ ਦੀ ਸਾਨੂੰ ਤਾਂ ਆਪੋ ਆਪਣੀ ਪਰ ਸਾਧ ਸੰਗਤ ਜਿਹੜੇ ਰੱਬ ਦੇ ਪਿਆਰੇ ਨੇ ਉਹ ਤਾਂ ਕਹਿੰਦੇ ਸਾਨੂੰ ਆਸ ਰਿਹਾ ਰੱਬ ਦਾ ਇਸੇ ਕਰਕੇ ਕੰਮ ਸੰਤਾਂ ਦੇ ਕਰੇ ਹਰੀ ਰਾਜਾ ਦੁਨੀਆਂ ਨੂੰ ਪੈ ਗਈ ਆਪੋ ਆਪਣੀ ਕੰਮ ਸੰਤਾਂ ਦੇ ਕਰੇ ਹਰੀ ਰਾਜਾ ਦੁਨੀਆਂ ਨੂੰ ਪੈ ਗਈ ਆਪੋ ਆਪਣੀ ਦੁਨੀਆਂ ਨੂੰ ਤਾਂ ਪਈ ਆਪੋ ਆਪਣੀ ਉਹ ਕੰਮ ਸੰਤਾਂ ਦੇ ਕਰ ਹਰੀ ਰਾਜਾ ਕੰਮ ਸੰਤਾਂ ਦੇ ਕਰ ਹਰੀ ਰਾਜਾ ਬਈ ਆਹ
ਹੋਵੇ ਜਿਹੜਾ ਗੁਰੂ ਦੇ ਨਾਲ ਪਿਆਰ ਕਰਦਾ, ਸਤਿਸੰਗ ਜੀ ਸੰਗਤ ਕਰਦਾ, ਨਾਮ ਜਪਦਾ ਹਿਰਦੇ ਚੋਂ ਪਿਆਰ ਦੇ ਨਾਲ, ਤੇ ਮਹਾਰਾਜ ਜੀ ਕਹਿੰਦੇ ਘਰ ਵਿੱਚ ਬਹਿ ਜਾ ਕੰਮ ਤੇਰੇ ਮੈਂ ਕਰੂੰ, ਪਿਆਰ ਹੋਣਾ ਚਾਹੀਦਾ। ਸਤਿਗੁਰ ਆਪ ਕਾਰ ਸਵਾਰਦੇ ਨੇ। ਤੇ ਚਲੋ ਹੁਣ ਥੋੜ੍ਹੀ ਜਿਹੀ ਇਤਿਹਾਸ ਵੱਲ ਝਾਤੀ ਮਾਰ ਲਈ। ਮੈਂ ਬੇਨਤੀ ਕਰਦਾ ਸੀ ਜੇ ਭਗਤਾਂ ਸੰਤਾਂ ਪ੍ਰਥਾ ਆਪਾਂ ਵਿਚਾਰ ਕਰਨੀ, ਥੋੜ੍ਹੀ ਜਿਹੀ ਇਤਿਹਾਸ ਵੱਲ ਝਾਤੀ ਮਾਰ ਲਈ। ਦੇਖੋ ਸਾਧ ਸੰਗਤ ਜੀ, ਭਗਤ ਸੈਣ ਜੀ, ਇਤਿਹਾਸ ਵੱਲ ਥੋੜ੍ਹੇ ਕਰੀਏ ਖਿਆਲ। ਭਗਤ ਸੈਣ ਜੀ ਜਿਹੜੇ ਘਰਾਂ ਵਿੱਚ ਬੁੱਤੀਆਂ ਕਰਦੇ, ਜਿਹਨਾਂ ਨੂੰ ਆਪਾਂ ਲਾਗੀ ਕਹੀਦਾ, ਘਰਾਂ ਵਿੱਚ ਬੁੱਤੀਆਂ ਕਰਦੇ ਸੀ ਸਾਧ ਸੰਗਤ, ਜਦੋਂ ਕਿਰਪਾ ਹੋਈ ਪਰਮੇਸ਼ਰ ਦੀ, ਸੈਣ ਮਾਈ ਬੁਤਕਾਰੀ ਆ ਘਰ ਘਰ ਮੈਂ ਸੁਣਿਆ, ਹਿਰਦੇ ਵਸਿਆ, ਪਾਰ ਬ੍ਰਹਮ ਭਗਤਾਂ ਮੈਂ ਗਣਿਆ, ਭਗਤਾਂ 'ਚ ਪਹੁੰਚ ਗਿਆ। ਭਗਤ ਸੈਣ ਜੀ ਸਾਧ ਸੰਗਤ ਜੀ ਰਾਜੇ ਦੇ ਘਰ ਜਾਂਦੇ ਨੇ, ਰਾਜੇ ਦੇ ਮਹਿਲਾਂ ਜਾਂਦੇ ਨੇ, ਮਾਲਿਸ਼ ਕਰਦੇ ਨੇ ਰਾਜੇ ਦੀ ਰੋਜ਼। ਅਤੇ ਇੱਦਾਂ ਅੱਜ ਸ਼ਾਮਾਂ ਨੂੰ ਸੰਤ ਆ ਗਏ ਰੱਬ ਦੇ ਪਿਆਰੇ, ਸੈਣ ਜੀ ਨੂੰ ਚਾਅ ਚੜ੍ਹ ਗਿਆ। ਹੁਣ ਸ਼ਰਾਬੀ ਨੂੰ ਵੇਖ ਕੇ ਸ਼ਰਾਬੀ ਨੂੰ ਚਾਅ ਚੜ੍ਹਦਾ ਹੀ ਹੈ, ਮਾੜਾ ਥੋੜ੍ਹੀ ਕੋਈ। ਹੁਣ ਚੋਰ ਨੂੰ ਚੋਰ ਮਿਲ ਜਾਵੇ, ਉਹਨਾਂ ਦੋਵਾਂ ਨੇ ਸਲਾਹ ਲਾਉਣੀ ਵੀ ਕਿੱਧਰ ਹੁਣ ਦਾਅ ਮਾਰੀਏ। ਜੇ ਕੋਈ ਬਾਣੀ ਪੜ੍ਹਨ ਵਾਲੇ ਨੂੰ ਪਿਲ ਜਾਵੇ, ਉਹਨੇ ਉੱਦਾਂ ਦੀ ਫਿਰ ਵਿਚਾਰ ਕਰਨੀ, ਕਿੱਥੇ ਹੁਣ ਕਿੱਥੇ ਦਵਾਨ ਲੱਗਣਾ ਬਈ ਨਾਮ ਦੇ ਪਿਆਰੇ ਨੂੰ, ਜੇ ਉਹਦੀ ਮੱਤ ਹੋਵੇ। ਅਤੇ ਸਾਰ ਸੰਗਤ ਸੰਤ ਆ ਗਏ, ਸੈਣ ਜੀ ਨੂੰ ਚਾਹ ਚੜ੍ਹ ਗਿਆ, ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ। ਅਤੇ ਸਾਧੂ ਕਹਿੰਦੇ ਸੈਣ ਜੀ ਹੁਣ ਭੋਜਨ 'ਤੇ ਛਕ ਲਿਆ। ਕਹਿੰਦੇ ਜੀ ਫੇਰ ਕਹਿੰਦੇ ਭਜਨ ਵੀ ਕਰਨਾ ਚਾਹੀਦਾ, ਜਿਹਦਾ ਭੋਜਨ ਛਕਿਆ ਉਹਦਾ ਭਜਨ ਵੀ ਕਰਨਾ ਚਾਹੀਦਾ। ਹੁਣ ਸਾਧ ਸੰਗਤ ਜੀ ਆਪਾਂ ਰੋਟੀਆਂ ਖਾ ਕੇ ਲਾਂਭੇ ਹੋ ਜਾਈਏ, ਹੁਣ ਕਈ ਤਾਂ ਵਿਚਾਰੇ ਮੇਰੇ ਵਰਗੇ ਇੱਦਾਂ ਦੇ ਵੀ ਹੋਣੇ ਆ, ਚਲੋ ਅੱਜ ਉੱਥੇ ਲੰਗਰ ਛਕਾਂਗੇ, ਨਾ ਉਹਨਾਂ ਨੇ ਕੀਰਤਨ ਸੁਣਨਾ, ਨਾ ਸੇਵਾ ਕਰਨੀ ਆ, ਰੋਟੀਆਂ ਖਾ ਕੇ ਲਾਂਭੇ, ਉਹ ਤਾਂ ਫਿਰ ਉਹ ਘਰ ਬਣੀ, ਘਰ ਘਰ ਖਾਇਆ, ਪੇਟ ਵਧਾਇਆ, ਇੱਦਾਂ ਹੀ ਉਹ ਫਿਰ। ਅਤੇ ਸਾਧ ਸੰਗਤ ਜੀ ਜਿਹੜੇ ਰੱਬ ਦੇ ਪਿਆਰੇ ਉਹ ਨਹੀਂ ਇੱਦਾਂ ਕਰਦੇ, ਕਹਿੰਦੇ ਸੈਣ ਜੀ ਭੋਜਨ ਛਕਿਆ, ਹੁਣ ਉਹ ਦਾਤੇ ਦਾ ਭਜਨ ਵੀ ਕਰਨਾ ਚਾਹੀਦਾ। ਕਹਿੰਦਾ ਚਲੋ ਜੀ ਚਲੋ ਕਰੀਏ ਫਿਰ। ਸੰਤਾਂ ਨੇ ਕੀਰਤਨ ਸ਼ੁਰੂ ਕਰ ਦਿੱਤਾ, ਕੀਰਤਨ ਸ਼ੁਰੂ ਹੋ ਗਿਆ, ਸਾਧ ਸੰਗਤ ਜੀ ਭਗਤ ਸੈਣ ਜੀ ਦੀ ਸਮਾਧੀ ਲੱਗ ਗਈ। ਦੇਖੋ ਉਹ ਪਤਾ ਹੀ ਨਹੀਂ, ਚੇਤਾ ਭੁੱਲ ਗਿਆ ਵੀ ਮੈਂ ਤੇ ਰਾਜੇ ਦੀ ਮਾਲਸ਼ ਕਰਨ ਜਾਣਾ ਸੀ, ਚੇਤਾ ਭੁੱਲ ਗਿਆ ਸੈਣ ਜੀ ਨੂੰ। ਅਤੇ ਸਾਧ ਸੰਗਤ ਸਮਾਧੀ ਲੱਗ ਕੇ ਸਾਰੀ ਰਾਤ ਕੀਰਤਨ ਹੁੰਦਾ ਰਿਹਾ, ਆਏ ਸੰਤ ਪਰਾਹੁਣੇ, ਕੀਰਤਨ ਹੋਇਆ, ਰਹਿਣ ਸਵਾਈ, ਸਵੇਰ ਹੋਈ ਅਤੇ ਸੰਤਾਂ ਨੂੰ ਵਿਦਿਆ ਕਰਕੇ ਆਇਆ। ਅਤੇ ਸੈਣ ਡਰ ਗਿਆ ਬਹੁਤ ਵੀ ਹੁਣ ਤਾਂ ਨਹੀਂ ਰਾਜੇ ਨੇ ਮੈਨੂੰ ਬਖਸ਼ਣਾ, ਨਾਲੇ ਤਾਂ ਨੌਕਰੀ ਤੋਂ ਕੱਢ ਦੇਣਾ, ਕੀ ਪਤਾ ਹੁਣ ਕਿਹੜੀ ਸਜ਼ਾ ਦਊ ਰਾਜਾ। ਅਤੇ ਡਰਿਆ ਡਰਿਆ ਹੁਣ ਤੁਰਿਆ ਜਾਂਦਾ, ਸੈਣ ਜੀ ਜਾ ਰਹੇ ਨੇ ਅੱਗੇ, ਰਾਜਾ ਹਾਰ ਲੈ ਕੇ ਖੜਾ, ਹਾਰ ਲੈ ਕੇ, ਆ ਜਾ ਵੇ ਆ ਜਾ ਸੈਣ, ਅੱਜ ਤੈਨੂੰ ਨਾਮ ਦੇਣਾ, ਤੇਰੇ ਹਾਰ ਪਾਉਣਾ ਗਲ ਵਿੱਚ। ਸੈਣ ਜੀ ਹੋਰ ਡਰ ਗਏ, ਕਹਿੰਦੇ ਰਾਜਾ ਜੀ ਤੇ ਮਖੌਲ ਕਰਦੇ ਨੇ, ਮੈਂ ਆਇਆ ਨਹੀਂ ਕਰਕੇ ਹੁਣ ਖਰੇ ਕਿਹੜੀ ਸਜ਼ਾ ਦੇਣੀ, ਕੀ ਪਤਾ। ਲਾਗੇ ਗਿਆ ਰਾਜਾ ਹਾਰ ਪਾਉਣ ਨੂੰ ਤਿਆਰ ਖੜਾ, ਤੇ ਸੈਣ ਜੀ ਕਹਿੰਦੇ ਰਾਜਾ ਜੀ ਗਲਤੀ ਹੋ ਗਈ, ਆ ਨਹੀਂ ਹੋਇਆ, ਮਾਫ਼ ਕਰ ਦਿਓ। ਕਹਿੰਦੇ ਸੈਣ ਰਾਤੀ ਤੇ ਜਿਹੜੀ ਮੇਰੀ ਮਾਲਸ਼ ਕਰ ਗਿਆ, ਉਹ ਪਤਾ ਨਹੀਂ ਤੂੰ ਕੀ ਕਰ ਗਿਆ, ਮੇਰਾ ਰੋਗ ਵੀ ਸਰੀਰ ਦਾ ਕੱਟਿਆ ਗਿਆ, ਅਜੇ ਵੀ ਮੇਰੇ ਰੋਮ ਰੋਮ ਵਿੱਚੋਂ ਮੈਨੂੰ ਆਨੰਦ ਆ ਰਿਹਾ। ਉਹ ਹੁਣ ਸੈਣ ਜੀ ਨੇ ਸਮਝਿਆ ਵੀ ਰਾਜਾ ਜੀ ਮਖੌਲ ਕਰਦੇ ਨੇ, ਕਹਿੰਦਾ ਜੀ ਗਲਤੀ ਹੋ ਗਈ, ਮਾਫ਼ ਕਰ ਦਿਓ। ਕਹਿੰਦੇ ਸੈਣ ਰਾਤੀ ਮਾਲਸ਼ ਕਰ ਗਿਆ, ਪਤਾ ਨਹੀਂ ਅਜੇ ਵੀ ਆਨੰਦ ਆ ਰਿਹਾ। ਕਹਿੰਦਾ ਜੀ ਮੈਂ ਤਾਂ ਆਇਆ ਨਹੀਂ ਰਾਤੀ। ਕਹਿੰਦੇ ਆਇਆ ਕਿਵੇਂ ਨਹੀਂ, ਪਹਿਰੇਦਾਰਾਂ ਨੂੰ ਬੁਲਾ ਲਿਆ। ਹਾਂ ਦੱਸੋ ਵੀ ਆਇਆ ਸੀ ਸੈਣ। ਹਾਂ ਜੀ ਸਾਡੇ ਕੋਲੋਂ ਲੰਘ ਕੇ ਗਿਆ ਤੇ ਵਾਪਸ ਵੀ ਗਿਆ ਆਇਆ। ਹਾਂ ਦੱਸ ਵੇ ਝੂਠ ਬੋਲਦਾ ਤੂੰ ਸੈਣ। ਭਗਤ ਸੈਣ ਜੀ ਕਹਿੰਦੇ ਰਾਜਾ ਜੀ ਰੱਬ ਦੇ ਪਿਆਰੇ ਕਦੇ ਝੂਠ ਨਹੀਂ ਬੋਲਦੇ, ਉਹ ਤਾਂ ਸੱਚ ਬੋਲਦੇ ਨੇ। ਫਿਰ ਕਹਿੰਦੇ ਉਹ ਕੌਣ ਸੀ ਰਾਤੀ ਜਿਹੜਾ ਮੇਰੀ ਮਾਨਸ ਕਰ ਗਿਆ, ਤੇਰੇ ਵਰਗਾ ਹੀ ਸੀ, ਉਹ ਕੌਣ ਸੀ? ਡਿਊਟੀ ਦੇ ਗਿਆ ਬਸ ਆਪਣੇ ਪਿਆਰੇ ਦੀ ਥਾਂ। ਕੋਈ ਨਾਮ ਦੇ ਨਾਲ ਪਿਆਰ ਕਰਨ ਵਾਲਾ ਹੋਵੇ, ਸੇਵਾ ਸਮਨ ਕਰਨ ਵਾਲਾ ਹੋਵੇ, ਸਾਧ ਸੰਗਤ ਜੀ ਰੱਬ ਉਹਨਾਂ ਦੇ ਆਪ ਪਹਿਰੇ ਦਿੰਦਾ, ਆਪ ਉਹਨਾਂ ਦੇ ਕੰਮ ਸਵਾਰਦਾ ਵਿਗੜੇ। ਦੇਖੋ ਇੱਕ ਬੱਚਾ ਸੀ ਸਾਧ ਸੰਗਤ, ਉਹਦਾ ਗੁਰੂ ਘਰ ਦੇ ਨਾਲ ਇੰਨਾ ਪ੍ਰੇਮ ਸੀ, ਗੁਰੂ ਅਰਜਨ ਦੇ ਮਹਾਰਾਜ ਜੀ ਸਮੇਂ, ਅਤੇ ਸਾਧ ਸੰਗਤ ਕੀਰਤਨ ਸੁਣਨ ਜਾਣਾ ਨੇ ਰੋਜ਼ ਰਾਤ ਨੂੰ, ਅਤੇ ਸਰਕਾਰ ਨੇ ਕਰਫਿਊ ਆਰਡਰ ਲਾ ਦਿੱਤਾ ਵੀ ਜਿਹੜਾ 8 ਵਜੇ ਤੋਂ ਬਾਅਦ ਬਾਹਰ ਰਾਤ ਨੂੰ ਫੜਿਆ ਗਿਆ ਅਤੇ ਉਹਨੂੰ ਫਾਂਸੀ ਦੀ ਸਜ਼ਾ। ਅਤੇ ਹੁਣ ਉਹਦੇ ਉਹਨੇ ਜਾਣਾ ਸੀ, ਉਹਦਾ ਬਾਪ ਰੋਕਣ ਲੱਗਿਆ, ਕਾਕਾ ਜਾਣਾ ਨਹੀਂ, ਅਤੇ ਸਰਕਾਰ ਨੇ ਰੋਕਥਾਮ ਲਾਈ ਹੈ। ਕਹਿੰਦਾ ਜੀ ਮੈਂ ਕਿਹੜਾ ਮਾੜੇ ਥਾਂ ਜਾਣਾ, ਕੀਰਤਨੀ ਸੁਣਨ ਜਾਣਾ। ਕਹਿੰਦਾ ਨਹੀਂ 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 ਰੁਕਿਆ, ਕਹਿੰਦਾ ਜੇ ਨਹੀਂ ਹਟਦਾ ਤਾਂ ਮੈਂ ਤੈਨੂੰ ਬੇਦਖਲ ਕਰ ਦੇਣਾ। ਫਿਰ ਸਾਧ ਸੰਗਤ ਜੀ ਹੁਣ ਵੇਖ ਲਓ ਕਿੰਨਾ ਕੁ ਬਾਪੂ ਸਿਆਣਾ ਹੋਊ, ਜਿਹੜਾ ਕਹਿੰਦਾ ਤੈਨੂੰ ਮੈਂ ਗੁਰੂ ਕੋਲ ਨਹੀਂ ਜਾਣ ਦੇਣਾ, ਤੈਨੂੰ ਮੈਂ ਗੁਰਦੁਆਰੇ ਨਹੀਂ ਜਾਣਾ, ਜੇ ਤੂੰ ਗਿਆ ਤਾਂ ਤੈਨੂੰ ਮੈਂ ਬੇਦਖਲ ਕਰ ਦੇਣਾ। ਕਿੱਡਾ ਕੁ ਸਿਆਣਾ ਹੋਊ, ਮੂਰਖੇ ਹੋਊ, ਜਿਹੜਾ ਇਹ ਗੱਲ ਕਹੂ ਮਾਪਾ ਬੱਚਿਆਂ ਨੂੰ ਵੀ ਤੈਨੂੰ ਮੈਂ, ਕਈਆਂ ਦਾ ਸੁਭਾਅ ਹੁੰਦਾ ਨਾ ਆਪ ਸੰਗਤ ਵਿੱਚ ਜਾਣਾ ਅਤੇ ਨਾ ਪਰਿਵਾਰ ਨੂੰ ਆਉਣ ਦੇਣਾ, ਇਹ ਬਹੁਤ ਵੱਡਾ ਪਾਪ ਹੈ। ਅਤੇ ਸਾਧ ਸੰਗਤ ਇੱਦਾਂ
ਉਹਨੇ ਪਰਵਾਹ ਨਹੀਂ ਕੀਤੀ, ਪਰ ਜਿਹਨਾਂ ਦਾ ਪ੍ਰੇਮ ਹੈ ਉਹ ਕਿੱਥੇ ਪਰਵਾਹ ਕਰਦੇ। ਪਰਵਾਹ ਨਾ ਹੀ ਕਿਸੇ ਕੇਰੀ ਵਾਹ ਸੱਚੇ ਨਾ, ਬੇਦਖਲ ਕਰ ਦਿੱਤਾ ਅਤੇ ਬੱਚਾ ਤਾਂ ਚਲੇ ਗਿਆ, ਅੱਜ ਫੜਿਆ ਗਿਆ ਜਦੋਂ ਵਾਪਸ ਆਇਆ ਰਾਤ ਨੂੰ। ਹੁਣ ਆਪਾਂ ਵੀ 11-12 ਵਜੇ ਜਾਣਾ ਹੀ ਹੈ ਘਰਾਂ ਨੂੰ। ਇੱਕ ਵਾਰੀ ਅਸੀਂ ਕੀਰਤਨ ਕਰਕੇ ਉੱਧਰ ਆਉਂਦੇ ਸੀ ਰਾਤ ਨੂੰ 12 ਵਜੇ, ਅਤੇ ਸਾਰ ਸੰਗਤ ਤੇ ਘੇਰ ਲਿਆ ਸਾਨੂੰ ਸਰਕਾਰੀ ਕਰਮਚਾਰੀਆਂ ਨੇ। ਹਾਂ ਵੇ ਕਿੱਥੋਂ ਆਏ? ਕਹਿੰਦੇ ਇਹ ਕਹਿੰਦੇ ਜੀ ਕੀਰਤਨ ਕਰਕੇ ਮੈਂ ਵੀ ਬੈਠਾ ਸੀ। ਉਹ ਕਿੱਥੋਂ ਆਏ ਵੇ ਬਾਬੇ ਵੀ ਕਹਿੰਦੇ ਹੁਣ ਕਈ ਤਰ੍ਹਾਂ ਦੇ ਆ। ਦੱਸ ਮੈਂ ਕਿਹਾ ਫਿਰ ਇਹ ਇੱਦਾਂ ਹੋ ਜਾਂਦੀ ਆ ਸਾਰ ਸੰਗਤ, ਉਹ ਨਹੀਂ ਫਿਰ ਵੇਖਦੇ, ਰੋਕਾਂ ਤਾਂ ਲੱਗਦੀਆਂ ਨੇ, ਪਰ ਜੇ ਮਨ ਦੇ ਵਿੱਚ ਪ੍ਰੇਮ ਹੋਵੇ ਗੁਰੂ ਸਹਾਇਤਾ ਕਰਦਾ। ਉਹ ਪੁਲਿਸ ਵਾਲੇ ਦੇ ਪਤਾ ਨਹੀਂ ਮਨ ਵਿੱਚ ਕੀ ਹੋਇਆ, ਉਹ ਕਹਿੰਦੇ ਕਹੀਂ ਇਹਨਾਂ ਨੂੰ ਪੁੱਛਿਆ ਕਿੱਥੇ ਕੁ ਬੈਠਾ ਤੁਹਾਡਾ ਬਾਬਾ, ਕਹਿੰਦੇ ਤਾਕੀ ਵੱਲੇ ਹੀ ਹੈ। ਉਹ ਪੈਰਾਂ ਨੂੰ ਹੱਥ ਲਾਉਣ ਲੱਗ ਪਿਆ, ਕਹਿੰਦੇ ਜੀ ਗਲਤੀ ਹੋ ਗਈ, ਮਾਫ਼ ਕਰ ਦਿਓ। ਮੈਂ ਕਿਹਾ ਮੈਂ ਤਾਂ ਤੈਨੂੰ ਕੋਈ ਮੰਦਾ ਚੰਗਾ ਨਹੀਂ ਕਿਹਾ। ਕਹਿਣ ਤੋਂ ਭਾਵ ਆਪਣੇ ਅੰਦਰ ਪ੍ਰੇਮ ਹੋਵੇ, ਸੱਚਾਈ ਹੋਵੇ, ਅਤੇ ਸਾਧ ਸੰਜੀ ਫਿਰ ਗੁਰੂ ਸਹਾਇਤਾ ਕਰਦਾ। ਅਤੇ ਇੱਦਾਂ ਕਰਕੇ ਉਹ ਫੜ ਲਿਆ ਜਦੋਂ ਵਾਪਸ ਆਇਆ 11 ਵਜੇ, ਤੈਨੂੰ ਪਤਾ ਨਹੀਂ ਕਰਫਿਊ ਆਰਡਰ ਲਾਇਆ, ਅਤੇ ਸਾਧ ਸੰਗੀ ਰਾਜੇ ਦੇ ਪੇਸ਼ ਕਰ ਦਿੱਤਾ, ਦਿਓ ਇਹਨੂੰ ਸੂਲੀ ਦੀ ਫਾਂਸੀ ਦੀ ਸਜ਼ਾ ਚਾੜ, ਸੂਲੀ 'ਤੇ ਚਾੜ ਦਿਓ। ਰਾਜਾ ਕਹਿੰਦਾ ਲਓ ਜੀ ਤਿਆਰੀ ਹੋ ਗਈ। ਜਦੋਂ ਲੱਗੇ ਫਾਂਸੀ ਦੇਣ, ਸਾਧ ਸੰਗ ਜੀ ਇਹ ਸਰਕਾਰ ਦਾ ਇੱਕ ਕਾਨੂੰਨ ਹੈ, ਜਦੋਂ ਫਾਂਸੀ ਦੀ ਸਜ਼ਾ ਦੇਣੀ ਹੋਵੇ ਤਾਂ ਉਹ ਫਿਰ ਪੁੱਛਦੇ ਨੇ ਮਾਂ ਨੂੰ ਮਿਲਣਾ ਕਿ ਪਿਤਾ ਨੂੰ, ਕਿਸੇ ਭੈਣ ਭਾਈ ਮਿੱਤਰ ਸੱਜਣ ਰਿਸ਼ਤੇਦਾਰ ਨੂੰ ਮਿਲਣਾ ਹੋਵੇ, ਦੱਸਦੇ ਸਹੀ ਹੁਣੇ ਮਿਲਾ ਦਿੰਦੇ ਹਾਂ, ਪੁੱਛਦੇ ਨੇ। ਹਾਂ ਵੇ ਕਾਕਾ ਦੱਸ, ਕਿਸੇ ਨੂੰ ਮਿਲਣਾ ਤਾਂ ਨਹੀਂ, ਕਿਤੇ ਭੈਣ ਭਾਈ ਮਾਤਾ ਪਿਤਾ ਨੂੰ। ਉਹ ਬੱਚੇ ਨੇ 3 ਢੇਰੀਆਂ ਮਿੱਟੀ ਦੀਆਂ ਬਣਾ ਲਈਆਂ। ਕਹਿੰਦੇ ਇਹ ਕੀ? ਕਹਿੰਦਾ ਆਹ ਦੁਨੀਆਂ ਦੀ, ਆਹ ਮੇਰੇ ਮਾਤਾ ਪਿਤਾ ਦੀ, ਆਹ ਮੇਰੇ ਗੁਰੂ ਦੀ। ਕਹਿੰਦੇ ਫੇਰ? ਕਹਿੰਦਾ ਵੇਖਦਾ ਹੁਣ ਇਹਨਾਂ 'ਚ ਕਿਹੜਾ ਬਚਾਊ, ਕੋਈ ਵੇਖਦਾ ਰਿਹਾ ਮਾਤਾ ਪਿਤਾ ਦੀ ਢੇਰੀ ਅਤੇ ਨਹੀਂ ਆਏ। ਕਹਿੰਦਾ ਤਾਂ ਝੂਠੇ ਨੇ ਢਾ ਦਿੱਤੀ ਮਾਤਾ ਪਿਤਾ ਦੀ ਢੇਰੀ। ਫਿਰ ਹੁਣ ਦੁਨੀਆਂ ਨੂੰ ਵੱਲ ਨੂੰ ਵੇਖਦਾ ਵੀ ਐਡੀ ਦੁਨੀਆਂ, ਐਡਾ ਸੰਸਾਰ ਆ, ਮੇਰੇ ਨਾਲ ਬੇਨਿਆ ਹੋਣ ਲੱਗਿਆ, ਕੋਈ ਨਾ ਕੋਈ ਤਾਂ, ਕੋਈ ਤਾਂ ਬਚਾਊ ਮੈਨੂੰ। ਕਹਿੰਦਾ ਕੋਈ ਨਹੀਂ, ਆ ਸਭ ਝੂਠੇ ਨੇ, ਉਹ ਵੀ ਢੇਰੀ ਢਾ ਦਿੱਤੀ, ਸੰਸਾਰ ਦੀ ਢੇਰੀ ਵੀ ਢਾ ਦਿੱਤੀ। ਸਾਰ ਸੰਗਤ ਆਪਾਂ ਕਈ ਵਾਰ ਆਪਾਂ ਕਹੀਦਾ ਨਾ, ਪਰ ਢੇਰੀ ਕਿਉਂ ਢਾਈ ਜਾਣਾ, ਤੂੰ ਹੌਸਲਾ ਰੱਖ, ਢੇਰੀ ਸਾਧ ਸੰਗਤ ਢੇਰੀਆਂ ਢਾ ਦਿਓ, ਹੋਰ ਦੁਨੀਆਂ ਦੀਆਂ ਸ਼ਰਾਬ ਪੀਣ ਦੀਆਂ ਢੇਰੀਆਂ ਢਾ ਦਿਓ, ਨਿੰਦਿਆ ਕਰਨੇ ਦੀਆਂ ਢੇਰੀਆਂ ਢਾ ਦਿਓ, ਝੂਠ ਬੋਲਣੇ ਦੀਆਂ ਢੇਰੀਆਂ ਢਾ ਦਿਓ, ਪਰ ਕਿਤੇ ਇੱਧਰੋਂ ਨਾ ਢੇਰੀ ਢਾ ਦਿਓ, ਮੈਂ ਨਹੀਂ ਜਾਣਾ ਸੰਗਤਾਂ 'ਚ ਗੁਰਦੁਆਰੇ, ਮੈਂ ਤਾਂ ਜਾਣਾ ਨਹੀਂ ਜੀ, ਇਹ ਨਹੀਂ ਕਰ। ਉਹ ਕਹਿੰਦਾ ਇਹ ਮੇਰੇ ਗੁਰੂ ਦੀ ਢੇਰੀ, ਇਹ ਨਹੀਂ ਮੈਂ ਢਾਉਣੀ, ਦੇਖੋ ਪਿਆਰ ਅਤੇ ਭਰੋਸਾ ਅੰਦਰ। ਕਹਿੰਦੇ ਵੇਖਦੇ ਹਾਂ ਤੇਰਾ ਗੁਰੂ ਬਚਾਉਂਦਾ, ਢਾਈ ਨਹੀਂ ਢੇਰੀ, ਉਹਨੇ ਹੌਸਲਾ ਨਹੀਂ ਛੱਡਿਆ, ਭਰੋਸਾ। ਅਤੇ ਸਾਧ ਸੰਗਤ ਜਦੋਂ ਚਾੜਿਆ ਸੋਲੀ, ਉਹ ਸ਼ਿਕੰਜੇ ਸੀ ਲੱਕੜ ਦੇ, ਜਦੋਂ ਚਾੜਿਆ ਤਾਂ ਸ਼ਿਕੰਜੇ ਲੱਕੜ ਦੇ ਹਰੇ ਹੋ ਗਏ, ਹਰੇ ਹੋ ਗਏ, ਅਤੇ ਉਹਦੇ ਭੱਜੇ ਜਲਾਦ ਰਾਜੇ ਕੋਲ ਨੂੰ। ਕਹਿੰਦੇ ਜੀ ਉਹ ਤਾਂ ਕੋਈ ਲੱਗਦਾ ਕੋਈ ਰੱਬ ਦਾ ਭਗਤ ਹੀ ਆ ਗਿਆ। ਰਾਜਾ ਹੈਰਾਨ ਹੋ ਗਿਆ, ਕਹਿੰਦੇ ਕਾਕਾ ਕੌਣ ਆ ਤੂੰ? ਕਹਿੰਦਾ ਜੀ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਿੱਖ। ਕਹਿੰਦੇ ਫਿਰ ਰਾਜਾ ਕਹਿੰਦਾ ਦਰਸ਼ਨ ਕਰਾ, ਫਾਂਸੀ ਦੇਣ ਤਾਂ ਭੁੱਲ ਗਏ। ਰਾਜਾ ਲੈ ਗਿਆ ਉਹ ਬੱਚੇ ਨੂੰ, ਸਿੱਖ ਬੱਚੇ ਨੂੰ ਗੁਰੂ ਅਰਜਨ ਦੇਵ ਜੀ ਦੇ ਕੋਲ, ਦਰਸ਼ਨ ਕੀਤੇ, ਬੇਨਤੀ ਕੀਤੀ, ਮਹਾਰਾਜ ਇਹ ਬੱਚਾ ਤੁਹਾਡਾ ਸਿੱਖ ਆ, ਇਹ ਕਾਨੂੰਨ ਦੀ ਉਲੰਘਣਾ ਕਰਦਾ ਸੀ, ਅਸੀਂ ਇਹਨੂੰ ਫੜਿਆ ਅਤੇ ਫਾਂਸੀ ਦੇਣ ਲੱਗੇ ਸੀ, ਉਹ ਜਿਹੜੇ ਸੁੱਕੇ ਲੱਕੜ ਸੀ ਸਿਕੰਜੇ ਹਰੇ ਕਿਵੇਂ ਹੋ ਗਏ? ਮਹਾਰਾਜ ਧੰਨ ਗੁਰੂ ਅਰਜਨ ਦੇਵ, ਸ਼ਾਂਤੀ ਦੇ ਪੁੰਜ ਨਿਮਰਤਾ ਦੇ, ਰਾਜੇ ਦਾ ਨਾਂ ਸੀ ਮਾਧੋ। ਮਹਾਰਾਜ ਜੀ ਕਹਿੰਦੇ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਕਹਿੰਦੇ ਸੰਗਤ ਕਰਦਾ ਸੀ ਇਸੇ ਕਰਕੇ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ ਸੰਗਤ ਮਿਲੇ ਸੋ ਤਰਿਆ। ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ। ਕਾਹੇ ਰੇ ਮਨ ਚਿਤਵਾਏ ਉਦਮ, ਕਾਹੇ ਰੇ ਮਨ ਚਿਤਵਾਏ ਉਦਮ, ਆ ਹਰ ਹਰ ਜੀਓ ਪਰਿਆ, ਮੇਰੇ ਮਾਧੋ ਜੀ ਸੰਗਤ ਮਿਲੇ ਸੋ ਕਰਿਆ, ਮੇਰੇ ਮਾਧੋ ਜੀ। ਸੈਲ ਪੱਥਰ ਮੈਂ ਜੰਤੂ ਪਾਏ, ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾਰਜ ਕਿਉਂਕਿ ਸਰ ਧਰਿਆ, ਮੇਰੇ ਮਾਧੋ ਜੀ ਸੰਗਤ ਮਿਲੇ ਸੋ ਧਰਿਆ,
ਗੁਰ ਪ੍ਰਸਾਦ ਪਰਮ ਪਦ ਪਾਇਆ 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 ਸੁੱਕੇ ਘਾਸਿਤ ਹਰਿਆ ਮੇਰੇ ਮਾਧੋ ਜੀ ਸੰਗਤ ਮਿਲੇ ਤੋ ਤਰਿਆ ਮੇਰੇ ਮਾਧੋ ਜੀ ਮੇਰੇ ਮਾਧੋ ਜੀ ਆਹੇਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਓ ਪਰਿਆ ਸਹਿਲ ਪੱਥਰ ਮੈਂ ਜੰਤੋ ਪਾਏ ਤਾਂ ਕਰ ਆ ਗਿਆ ਕਰ ਧਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਇਹਨੇ ਗੁਰੂ ਦੀ ਕਿਰਪਾ ਦੇ ਨਾਲ ਉੱਚ ਪਦਵੀ ਨੂੰ ਪ੍ਰਾਪਤ ਕਰ ਲਿਆ ਇਹ ਤਰ ਗਿਆ ਰਾਜਾ ਵੀ ਚਰਨਾਂ ਤੇ ਡਿੱਗ ਪਿਆ ਰਾਜੇ ਨੇ ਖਿਮਾ ਮੰਗੀ ਦੇਖੋ ਗੁਰੂ ਦੇ ਨਾਲ ਪਿਆਰ ਸੀ ਸੰਗਤ ਦੇ ਨਾਲ ਬੱਚੇ ਦਾ ਪਿਆਰ ਸੀ ਪਹੁੰਚ ਗਿਆ ਉੱਥੇ ਰੱਬ ਫਿਰ ਕਿਰਪਾ ਹੋ ਗਈ ਬੇਨਤੀ ਕਰਦੇ ਸੀ ਹੁਣ ਭਗਤ ਸੈਣ ਜੀ ਨੂੰ ਰਾਜਾ ਪੁੱਛਦਾ ਉਹ ਕੌਣ ਸੀ ਜਿਹੜਾ ਰਾਤੇ ਮੇਰੀ ਮਾਲਸ ਕਰ ਗਿਆ ਸੈਣ ਜੀ ਕਹਿੰਦੇ ਮੈਂ ਤੇ ਆਇਆ ਨਹੀਂ ਕਹਿੰਦੇ ਉਹ ਕੌਣ ਕਰ ਗਿਆ ਫੇ ਆਪਣੇ ਪਿਆਰਿਆਂ ਦੀ ਡਿਊਟੀਆਂ ਆਪ ਦਿੰਦਾ ਸਾਰ ਸੰਗਤ ਵਿਚਾਰ ਤੇ ਆਪਾਂ ਇਹ ਕਰਦੇ ਸੀ ਦੇਖੋ ਸੰਗਤ ਕਰਨ ਦਾ ਫਲ ਤਰ ਗਿਆ ਬੱਚਾ ਹੁਣ ਤਾਰਾ ਰਾਣੀ ਸੰਗਤੇ ਕਰਦੀ ਸੀ ਬਾਣੀ ਚ ਨਾਮ ਆ ਗਿਆ ਤਾਰਾ ਰਾਣੀ ਹਰੀਚੰਦ ਰਾਜੇ ਦੀ ਪਤਨੀ ਸੀ ਤੇ ਸਾਰ ਸੰਗਤ ਦੀ ਹੈ ਸੀ ਪਿਆਰ ਬੜਾ ਗੁਰੂ ਦੇ ਨਾਲ ਪਰ ਜਿਹੜਾ ਹਰੀਚੰਦ ਸੀ ਉਹ ਨਹੀਂ ਸੀ ਜਾਣ ਦਿੰਦਾ ਸਤਸੰਗ ਦੇ ਵਿੱਚ ਇੱਕ ਦਿਨ ਐਸਾ ਹੋਇਆ ਉਹਨਾਂ ਦੇ ਮਹਿਲਾਂ ਦੇ ਉੱਥੇ ਨਗਰੀ ਉਹਨਾਂ ਦੀ ਨਗਰੀ ਦੇ ਵਿੱਚ ਕਿਤੇ ਸੰਤਾਂ ਦੀ ਮੰਡਲੀ ਆਈ ਸਾਧੂਆਂ ਦੀ ਕੀਰਤਨ ਸ਼ੁਰੂ ਹੋ ਗਿਆ ਕਈ ਦਿਨ ਹੁੰਦਾ ਜਾ ਰਿਹਾ ਰੋਜ਼ ਰਾਤ ਨੂੰ ਕੀਰਤਨ ਹੋਣਾ ਅਤੇ ਜਿਹੜੀ ਤਾਰਾ ਰਾਣੀ ਦੀ ਗੋਲੀ ਸੀ ਦਾਸੀ ਸੀ ਇੱਕ ਦਿਨ ਚਲੇ ਗਏ ਕੀਰਤਨ ਸਰਵਣ ਕਰਨ ਬੜਾ ਆਨੰਦ ਆਇਆ ਆਣ ਕੇ ਆਪਣੀ ਮਾਲਕ ਤਾਰਾ ਰਾਣੀ ਦੇ ਕੋਲ ਲੱਗੀ ਵਡਿਆਈਆਂ ਕਰਨ ਕਹਿੰਦੀ ਜੀ ਉਹ ਤਾਂ ਕੀਰਤਨ ਬਹੁਤ ਸੋਹਣਾ ਕਰਦੇ ਨੇ ਸਾਧੂ ਬੜਾ ਆਨੰਦ ਆਇਆ ਤਾਰਾ ਰਾਣੀ ਕਹਿੰਦੀ ਦੱਸੀਏ ਜਾਂ ਤਾਂ ਮੈਨੂੰ ਦੱਸਦੀ ਨਾ ਜੇ ਹੁਣ ਦੱਸ ਦਿੱਤਾ ਤਾਂ ਚੱਲ ਹੁਣ ਮੈਨੂੰ ਵੀ ਦਰਸ਼ਨ ਕਰਾ ਚਲੋ ਜੀ ਖਿੱਚ ਪਈ ਮਨ ਨੂੰ ਅੱਜ ਰਾਤ ਨੂੰ ਸਾਧ ਸੰਗਤ ਦੀ ਰਾਜਾ ਹਰੀਚੰਦ ਸੌਂ ਗਿਆ ਘਰਾੜੇ ਮਾਰਦਾ ਤਾਰਾ ਰਾਣੀ ਉੱਠੀ ਖੜਾਵਾਂ ਪਾਈਆਂ ਪਹੁੰਚ ਗਈ ਸਤਸੰਗ ਦੇ ਵਿੱਚ ਜਿੱਥੇ ਭੈਣਾਂ ਬੈਠੀਆਂ ਨੇ ਉੱਧਰ ਅਤੇ ਦੂਜੇ ਪਾਸੇ ਭਾਈ ਖੜਾਵਾਂ ਖੋਲ੍ਹ ਕੇ ਬਹਿ ਗਈ ਅਤੇ ਰੋਜ਼ ਇੱਦਾਂ ਚੱਲਦਾ ਰਿਹਾ ਕੰਮ ਆ ਕਈ ਦਿਨ ਲੰਘੇ ਅਤੇ ਅੱਜ ਰਾਤ ਹਰੀਚੰਦ ਰਾਜੇ ਨੂੰ ਜਾਗ ਆ ਗਈ ਰਾਤ ਦੇ 12 ਵਜੇ ਅਤੇ ਜਾਗ ਆ ਕੇ ਵੇਖਿਆ ਵੀ ਰਾਣੀ ਹੈ ਨਹੀਂ ਆਸਣ 'ਤੇ ਸਾਧ ਸੰਗਤ ਦੀ ਮਨ ਵਿੱਚ ਸ਼ੰਕਾ ਹੋ ਗਈ ਹੋਣੀ ਸੀ ਰਾਤ ਦੇ 12 ਵਜੇ ਹੈ ਨਹੀਂ ਰਾਣੀ ਪਹਿਰੇਦਾਰਾਂ ਨੂੰ ਬੁਲਾਇਓ ਪਹਿਰੇਦਾਰੋ ਰਾਣੀ ਕਿੱਥੇ ਆ ਤਾਰਾ ਕਹਿੰਦੇ ਜੀ ਉਹ ਤਾਂ ਰੋਜ਼ ਜਾਂਦੇ ਨੇ ਉਹ ਕਹਿੰਦਾ ਰਾਜਾ ਕਹਿੰਦਾ ਕਿੱਥੇ ਕਹਿੰਦੇ ਇਹ ਨਹੀਂ ਪਤਾ ਜੀ ਸਾਨੂੰ ਰੋਜ਼ ਜਾਂਦੇ ਨੇ ਰਾਤ ਨੂੰ 11 ਵਜੇ ਅਤੇ ਤੜਕੇ 4 ਵਜੇ ਆਉਂਦੇ ਨੇ ਚਲੋ ਜੀ ਰਾਜੇ ਦੇ ਮਨ ਵਿੱਚ ਸ਼ੰਕਾ ਹੋ ਗਈ ਵੀ ਮੇਰੇ ਤੋਂ ਚੋਰੀ ਇਹ ਜ਼ਰੂਰ ਕੋਈ ਸ਼ੰਕਾ ਹੋ ਗਈ ਮਨ ਵਿੱਚ ਕਹਿੰਦਾ ਕੋਈ ਗੱਲ ਨਹੀਂ ਜਿਹੜਾ ਰੋਜ਼ ਜਾਂਦੀ ਹੈ ਫਿਰ ਕੱਲ੍ਹ ਨੂੰ ਵੀ ਜਾਊ ਅਤੇ ਕਿਹਾ ਕੁਝ ਨਹੀਂ ਅੱਜ ਜਦੋਂ ਰਾਤ ਪਈ ਅਤੇ ਰਾਜਾ ਜਦੋਂ 11 ਵਜੇ ਘਰਾੜੇ ਮਾਰਨ ਲੱਗ ਪਿਆ ਉੱਦਾਂ ਹੀ ਅਤੇ ਰਾਣੀ ਨੇ ਸਮਝਿਆ ਪਤੀ ਜੀ ਸੌਂ ਗਏ ਪਾਈਆਂ ਖੜਾਵਾਂ ਚੱਲ ਪਈ ਅਤੇ ਪਿੱਛੋਂ ਹੁਣ ਚੋਰੀ ਚੋਰੀ ਜਾਂਦਾ ਵੇਖਾਂ ਤਾਂ ਸਹੀ ਕਿੱਥੇ ਆ ਕੌਣ ਹੈ ਕਿਹਦੇ ਘਰ ਜਾਣਾ ਪਤਾ ਤਾਂ ਲੱਗੇ ਤਾਰਾ ਰਾਣੀ ਗਈ ਕਿਸੇ ਦੇ ਘਰ ਨਹੀਂ ਗਈ ਕਿਸੇ ਪ੍ਰੇਮੀ ਕੋਲ ਨਹੀਂ ਸਾਧ ਸੰਗਤ ਜੀ ਜਿੱਥੇ ਸਾਧੂ ਕੀਰਤਨ ਕਰਦੇ ਨੇ ਉੱਥੇ ਪਹੁੰਚ ਗਈ ਜਿੱਧਰ ਭੈਣਾਂ ਬੈਠੀਆਂ ਨੇ ਖੜਾਵਾਂ ਖੋਲ੍ਹੀਆਂ ਉੱਧਰ ਜਾ ਕੇ ਭੈਣਾਂ ਵਿੱਚ ਬੈਠ ਗਈ ਅਤੇ ਰਾਜੇ ਨੇ ਇੱਕ ਖੜਾਵਾਂ ਚੁੱਕੀ ਲੈ ਕੇ ਘਰ ਨੂੰ ਆ ਗਿਆ ਅਤੇ ਸਾਧ ਸੰਗਤ ਜਦੋਂ ਸਮਾਪਤੀ ਹੋਈ ਹੁਣ ਆਪਾਂ ਆਪੋ ਆਪਣੇ ਜੋੜੇ ਵੇਖਦੇ ਹੀ ਹਾਂ ਵੇਖਦੇ ਹਾਂ ਕਈ ਵਾਰ ਤਾਂ ਗੁਰਦੁਆਰਾ ਸਾਹਿਬ ਇੱਦਾਂ ਆਮ ਰੌਲਾ ਪੈਂਦਾ ਰਹਿੰਦਾ ਲਓ ਜੀ ਮੈਂ ਨਵਾਂ ਜੋੜਾ ਕੱਲ੍ਹ ਅਜੇ ਲਿਆ ਸੀ ਲੈ ਗਿਆ ਚੌਕੇ ਕੋਈ ਪਤਾ ਤਾਂ ਸਾਨੂੰ ਹੁੰਦਾ ਹੀ ਹੈ ਹੁਣ ਜਦੋਂ ਆਪੋ ਆਪਣੇ ਜੋੜਿਆਂ ਦੀ ਪਛਾਣ ਤਾਰਾ ਰਾਣੀ ਨੇ ਵੇਖਿਆ ਇੱਕ ਖੜਾਮ ਹੈਗੀ ਆ ਅਤੇ ਇੱਕ ਹੈ ਨਹੀਂ ਹੁਣ ਤਾਰਾ ਰਾਣੀ ਤਾਂ ਡਰ ਗਈ ਮਹਾਂਪੁਰਖਾਂ ਨਾਲ ਬੇਨਤੀ ਕੀਤੀ ਮਹਾਂਪੁਰਖੋ ਮੈਂ ਤਾਂ ਆਪਣੇ ਪਤੀ ਰਾਜੇ ਤੋਂ ਚੋਰੀ ਆਉਂਦੀ ਹਾਂ ਸੰਗਤ ਦੇ ਵਿੱਚ ਮੇਰੀ ਖੜਾਮ ਹੈ ਨਹੀਂ ਮੈਨੂੰ ਤਾਂ ਬਖਸ਼ਣਾ ਨਹੀਂ ਛੱਡਣਾ ਨਹੀਂ ਰਾਜੇ ਨੇ ਮੇਰੀ ਅਰਦਾਸ ਕਰੋ ਮਹਾਂਪੁਰਖ ਕਹਿੰਦੇ ਰਾਣੀ ਸਾਡੇ ਕੋਲ ਕੀ ਆ ਆਜਾ ਸੰਗਤ ਵਿੱਚ ਹੀ ਹੈ ਸਭ ਕੁਝ ਆਪਾਂ ਅਰਦਾਸ ਕਰਦੇ ਸੰਗਤ ਖਲੋ ਕੇ ਮਹਾਂਪੁਰਖਾਂ ਨੇ ਸੰਗਤ ਵਿੱਚ ਖੜਿਆ ਹੋ ਕੇ ਅਰਦਾਸ ਕੀਤੀ ਵਿਅਰਥ ਹੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਦਾਸ ਅਰਦਾਸ ਪ੍ਰਵਾਨ ਹੋ ਗਈ ਅਤੇ ਸਾਧ ਸੰਗਤ ਦੀ ਜਿਹੜੀ ਖੜਾਮ ਹੈ ਨਹੀਂ ਸੀ ਉੱਦਾਂ ਬਿਲਕੁਲ ਉੱਦਾਂ ਦੀ ਸੱਚਖੰਡ 'ਚੋਂ ਖੜਾਮ ਆ ਗਏ ਆਖੋ ਸਤਨਾਮ ਉੱਦਾਂ ਦੀ ਚਲੋ ਜੀ ਖੜਾਵਾਂ ਪਾ ਕੇ ਰਾਣੀ ਘਰ ਚਲੇ ਗਈ ਸਵੇਰ ਹੋਈ ਰਾਜਾ ਤਲਵਾਰ ਲੈ ਕੇ ਆ ਗਿਆ ਰਾਣੀਏ ਕਿੱਥੇ ਆ ਖੜਾਮ ਤੇਰੀ ਹੈਗੀ ਆ ਜੀ ਬੜਾ ਹੈਰਾਨ ਹੋਇਆ ਅਲਮਾਰੀ 'ਚ ਰੱਖੀ ਹੋਈ ਸੀ ਉਹ ਵੀ ਕੱਢ ਲਿਆ ਤੀਸਰੀ ਖੜਾਮ ਵੇਖੋ ਕਹਿੰਦਾ ਇਹ ਖੜਾਮ ਤਾਂ ਤੇਰੀ ਮੈਂ ਚੁੱਕ ਲਿਆ ਸੀ ਇਹ ਤੂੰ ਕਿੱਥੋਂ ਲਾਈ ਕਹਿੰਦੀ ਜੀ ਉਹ ਤਾਂ ਠੀਕ ਹੈ ਅਰਦਾਸ ਕੀਤੀ ਸੀ ਸੰਗਤ ਨੇ
ਤੇ ਸੱਚਖੰਡ ਚੋਂ ਰੱਬ ਨੇ ਖੜਾਮ ਭੇਜ ਦਿੱਤੀ। ਕਹਿੰਦਾ ਹੈ ਇਹ ਸੰਗਤ ਵਿੱਚ ਇੰਨੀ ਪਾਵਰ ਹੈ, ਮੈਂ ਤਾਂ ਕਿਉਂ ਉਹਦੇ ਢੋਲਕੀਆਂ ਛਾਣੇ ਖੜਕਦੇ ਨੇ, ਐਵੇਂ ਦੀਆਂ ਗੱਲਾਂ ਹੁੰਦੀਆਂ ਨੇ, ਇੰਨੀ ਪਾਵਰ ਸੰਗਤ ਵਿੱਚ। ਹਾਂ ਰਾਜਾ ਜੀ ਇੰਨੀ ਪਾਵਰ ਹੈ ਸੰਗਤ ਵਿੱਚ। ਅੱਛਾ ਫਿਰ ਮੈਨੂੰ ਵੀ ਲੈ ਕੇ ਜਾਇਆ ਕਰ। ਚਲੋ ਜੀ ਹੁਣ ਅੱਗੇ ਤਾਂ ਰੋਕਦਾ ਸੀ, ਹੁਣ ਆਪ ਹੀ ਚੱਲ ਪਿਆ ਚੱਲ ਪਿਆ, ਰਾਜਾ ਰੋਜ਼ ਜਾਣ ਲੱਗ ਪਿਆ। ਹੁਣ ਇਹੀ ਕਰਕੇ ਕਹਿੰਦੇ ਨੇ ਮਹਾਰਾਜ, ਮੰਨੈ ਪਾਵੇ ਮੋਖ ਦੁਆਰ, ਮੰਨੈ ਪਰਿਵਾਰ ਸਾਧਾਰ। ਗੁਰੂ ਨੂੰ ਮੰਨਣ ਵਾਲਾ ਆਪ ਤੇ ਤਰਨਾ ਹੀ ਹੈ ਤੇ ਪਰਿਵਾਰ ਦਾ ਵੀ ਭਲਾ ਕਰ ਦਿੰਦਾ। ਹੁਣ ਆਪਣਾ ਰਾਜੇ ਨੂੰ ਲੈ ਕੇ ਤੁਰ ਪਈ, ਰੰਗ ਚੜ੍ਹ ਗਿਆ ਰਾਜੇ ਨੂੰ ਵੀ ਨਾਮ ਦਾ, ਇੰਨਾ ਰੰਗ ਚੜ੍ਹ ਗਿਆ। ਅੱਜ ਸਮਾਪਤੀ ਹੋਈ, ਸਾਧੂ ਕਹਿਣ ਲੱਗੇ ਚੰਗਾ ਸਾਧ ਸੰਗਤ ਜੀ ਹੁਣ ਅਸੀਂ ਕੱਲ੍ਹ ਨੂੰ ਚਲੇ ਜਾਣਾ ਵਾਪਸ ਡੇਰੇ। ਅਤੇ ਰਾਜੇ ਦਾ ਪਿਆਰ ਪੈ ਗਿਆ, ਨਾਮ ਦਾ ਰੰਗ ਚੜ੍ਹ ਗਿਆ, ਲਾਲ ਰੰਗ ਲੱਗ ਗਿਆ ਰਾਜੇ ਨੂੰ। ਇਹ ਜਿਹੜਾ ਨਾਮ ਦਾ ਲਾਲ ਰੰਗ ਹੈ ਸਾਧ ਸੰਗਤ ਜੀ, ਜਿਹਨੂੰ ਲੱਗ ਗਿਆ ਤਾਂ ਫਿਰ ਕਦੇ ਮੈਲਾ ਨਹੀਂ ਹੁੰਦਾ, ਲੱਗਦਾ ਭਾਗਾਂ ਵਾਲਿਆਂ ਨੂੰ ਹੀ ਹੈ। ਲਾਲ ਰੰਗ ਤਿਸ ਕੋ ਲਾਗਾ, ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਜਿਹਦਾ ਪਿਆਰ ਹੈ ਸਾਧ ਸੰਗਤ ਜੀ ਰੋਜ਼ ਆਪਣੇ ਗੁਰੂ ਦੇ ਦਰਸ਼ਨ ਕਰਦਾ, ਫਿਰ ਇਹ ਪ੍ਰੇਮ ਹੈ। ਅਤੇ ਰਾਜੇ ਨੂੰ ਚੜ੍ਹ ਗਿਆ ਰੰਗ, ਹਰੀਚੰਦ ਰਾਜੇ ਨੂੰ। ਮਹਾਂਪੁਰ ਕਹਿੰਦੇ ਅਸੀਂ ਚੱਲੇ, ਕਹਿੰਦਾ ਜੀ ਮੈਂ ਤਾਂ ਹੁਣ ਬਚਣਾ ਹੀ ਨਹੀਂ ਕੀਰਤਨ ਸੁਣੇ ਤੋਂ ਬਿਨਾਂ, ਕਿਰਪਾ ਕਰੋ ਮੇਰੇ ਘਰ ਮੇਰੇ ਮਹਿਲਾਂ ਚਲੋ ਉੱਥੇ ਕੀਰਤਨ ਸੁਣਾਓ। ਮਹਾਂਪੁਰਖ ਹੁਣ ਪਿਆਰ ਦੀ ਖਿੱਚ ਪਈ, ਚੱਲ ਪਏ ਸਾਧ ਸੰਗਤ ਜੀ ਕੀਰਤਨ ਸ਼ੁਰੂ ਕੀਤਾ ਰਾਜਾ ਆਨੰਦ ਮਾਣਦਾ। ਕਹਿੰਦੇ ਰਾਜਾ ਜੀ ਛੁੱਟੀਆਂ ਦੇ ਦਿਓ, ਕਹਿੰਦਾ ਹੁਣ ਨਹੀਂ ਜਾਣ ਦਿੰਦਾ, ਕਹਿੰਦਾ ਜੀ ਆਉਣਾ ਸੀ ਤੁਹਾਡਾ ਕੰਮ ਹੈ, ਭੇਜਣਾ ਹੁਣ ਮੇਰਾ ਕੰਮ ਹੈ। ਪਿਆਰ 'ਚ ਆ ਗਿਆ ਨਾ, ਕਹਿੰਦਾ ਜੀ ਇੱਥੇ ਪੱਕਾ ਡੇਰਾ ਲਾ ਲਓ ਹੁਣ। ਚਲੋ ਜੀ ਰੋਜ਼ ਕੀਰਤਨ ਹੁੰਦਾ ਸਤਸੰਗ, ਹੋਰ ਸੰਗਤਾਂ ਦਾ ਆਉਣਾ ਸ਼ੁਰੂ ਹੋ ਗਿਆ, ਉਹ ਤਾਂ ਸੱਚਖੰਡ ਬਣ ਗਿਆ ਰਾਜੇ ਦਾ ਘਰ, ਕਿਰਪਾ ਹੋ ਗਈ। ਲਓ ਜੀ ਸਾਧ ਸੰਗਤ ਜੀ ਤਰ ਗਿਆ ਹਰੀਚੰਦ ਰਾਜਾ। ਬਈ ਹੁਣ ਇਹ ਆਪਾਂ ਵੇਖਣਾ ਵੀ ਤਾਰਿਆ ਕਿਹਨੇ, ਤਾਰਿਆ ਕਿਹਨੇ ਹੈ, ਨਾਲ ਤਾਰਿਆ ਹਰੀਚੰਦ ਰਾਜਾ, ਨਾਲ ਰਾਣੀ ਆਪ ਤਾਰੀ ਗਈ, ਨਾਲ ਤਾਰਿਆ ਹਰੀਚੰਦ ਰਾਜਾ, ਉਹ ਨਾਲ ਰਾਣੀ ਆਪ ਤਾਰੀ ਗਈ। ਨਾਲ ਤਾਰਿਆ ਹਰੀ ਚੰਦ ਰਾਜਾ, ਉਹ ਨਾਲ ਤਾਰਿਆ ਹਰੀ ਚੰਦ ਰਾਜਾ, ਉਹ ਬੇਨਤੀ ਕਰਦੇ ਸੀ ਉਹਦੀ ਵਡਿਆਈ ਸੱਚੇ ਪਾਤਸ਼ਾਹ ਦੀ, ਜਿਹੜਾ ਪਿਆਰ ਨਾਲ ਸੰਗਤ ਕਰਦਾ ਸਿਮਰਨ ਕਰਦਾ ਰੱਬ ਉਹਦੀ ਸਹੀ ਤਾਂ ਖੜਾਮ ਆ ਗਈ ਸੱਚਖੰਡ 'ਚੋਂ। ਦੇਖੋ ਕਿੱਥੇ ਕੰਮ ਪਹੁੰਚ ਗਿਆ ਰਾਣੀ ਦਾ, ਗੁਰੂ ਗ੍ਰੰਥ ਸਾਹਿਬ 'ਚ ਦਰਜ ਆ ਗਿਆ ਨਾਮ, ਆਪਾਂ ਮੱਥੇ ਟੇਕਦੇ ਹਾਂ, ਸੰਗਤ ਇਹ ਕਰਦੀ ਸੀ। ਅਤੇ ਸਾਧ ਸੰਗਤ ਜੀ ਵਿਚਾਰਾਂ ਨੇ ਵੇਖੋ ਹੁਣ ਬੇਨਤੀ ਕਰ, ਡਿਊਟੀਆਂ ਦਿੰਦਾ ਰੱਬ ਉਹਨਾਂ ਦੀਆਂ। ਸੈਣ ਨੂੰ ਪੁੱਛਦਾ ਰਾਜਾ, ਉਹ ਕੌਣ ਸੀ ਜਿਹੜਾ ਮਾਲਿਸ਼ ਕਰ ਗਿਆ ਮੇਰੀ ਦੱਸਦੇ ਸਹੀ, ਕੀ ਦੱਸੀਏ ਹੁਣ ਸਾਧ ਸੰਗਤ ਜੀ। ਹੁਣ ਰਾਜਾ ਪੁੱਛਦਾ ਸੈਣ ਦੱਸ ਵੇ ਕੌਣ ਸੀ, ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲੇ ਫੌਜ ਦੀ ਨੌਕਰੀ ਕਰਦੇ ਨੇ, ਅਤੇ ਜਦੋਂ ਰਾਤ ਦੇ 12 ਵੱਜਦੇ ਨੇ ਅਤੇ ਕੋਲ ਖੂਹ ਸੀ ਸਾਧ ਸੰਗਤ ਜੀ, ਖੂਹੇ ਦੇ ਉੱਤੇ ਬਹਿ ਜਾਣਾ, ਜਿਹੜੀ ਰਾਈਫਲ ਸੀ ਇੱਕ ਪਾਸੇ ਰੱਖ ਲੈਣੀ ਅਤੇ ਫੜ ਲੈਣੀ ਮਾਲਾ, ਸਾਰੀ ਸਾਰੀ ਰਾਤ ਬੰਦਗੀ, ਸਾਰੀ ਸਾਰੀ ਰਾਤ। ਅਤੇ ਨਾਲ ਜਿਹੜਾ ਫੌਜੀ ਸੀ ਇੱਕ
ਕਈਆਂ ਨੂੰ ਚੁਗਲੀ ਕਰਨ ਦੀ ਆਦਤ ਹੁੰਦੀ ਹੈ, ਪਵਾੜਾ ਪਾਉਣਾ ਹੀ ਆ ਕਿਸੇ ਨਾ ਕਿਸੇ ਦੇ ਘਰ ਉਹਨਾਂ ਨੇ ਜਾ ਕੇ ਸਵੇਰ ਹੋਈ ਅਫਸਰਾਂ ਨੂੰ ਦੱਸਤਾ, ਲਓ ਜੀ ਕਰਮ ਸਿੰਘ ਡਿਊਟੀ ਨਹੀਂ ਦਿੰਦਾ ਚੰਗੀ ਤਰ੍ਹਾਂ ਪਹਿਰੇ 'ਤੇ। ਉਹ ਅਫਸਰ ਕਹਿਣ ਲੱਗੇ, ਕਹਿੰਦੇ ਕਰਮ ਸਿੰਘ ਤਾਂ ਬੜਾ ਧਾਰਮਿਕ ਲੋਕ ਆ, ਇਹ ਤਾਂ ਗਲਤੀ ਕਰ ਨਹੀਂ ਸਕਦਾ। ਕਹਿੰਦਾ ਜੀ ਵੇਖ ਲਿਓ ਭਾਵੇਂ। ਅਤੇ ਸਾਧ ਸੰਗਤ ਅੱਜ ਫੇਰ ਪਹਿਰੇ 'ਤੇ ਬਹਿ ਗਿਆ ਜਾ ਕੇ, ਬਾਬਾ ਕਰਮ ਸਿੰਘ ਜੀ ਬਹਿ ਗਿਆ ਫੇਰ ਫੂਹੇ 'ਤੇ ਜਾ ਕੇ। ਉਹ ਜਾ ਕੇ ਸਾਧ ਸੰਗਤ ਜੀ ਪਹੁੰਚ ਗਿਆ ਵੱਡਿਆਂ ਅਫਸਰਾਂ, ਲਓ ਸਾਹਿਬ ਜੀ ਹੁਣ ਮੌਕੇ 'ਤੇ ਫੜ ਲਓ, ਜਾ ਕੇ ਮੌਕੇ 'ਤੇ ਫੜ ਲਓ, ਆਪਾਂ ਵੀ ਕਿਸੇ ਦਾ ਕਰਨਾ ਹੋਵੇ ਬੁਰਾ, ਕਿਤੇ ਸ਼ਰਾਬ ਦੀ ਭੱਠੀ ਲੱਗੀ ਹੋਵੇ, ਪਹੁੰਚਣ ਵਾਲੇ ਪਹੁੰਚ ਜਾਂਦੇ ਠਾਣੇ, ਲਓ ਜੀ ਹੁਣ ਮੌਕੇ 'ਤੇ ਫੜ ਲਓ ਜਾ ਕੇ। ਉਹ ਕਹਿਣ ਲੱਗਿਆ ਜੀ ਵੇਖ ਲਓ ਹੁਣ ਮੌਕਾ ਫੜ ਲਓ ਜਾ ਕੇ। ਆਏ ਸਾਹਿਬ ਜੀਪ ਲੈ ਕੇ ਗੱਡੀ ਅਫਸਰ ਆਏ, ਅਤੇ ਕੀ ਵੇਖਦੇ ਨੇ, ਨੌਜਵਾਨ ਬਾਬਾ ਕਰਮ ਸਿੰਘ ਦੀ ਰਾਈਫਲ ਹੱਥ 'ਚ, ਸਰਕਾਰੀ ਵਰਦੀ ਫੌਜੀ ਵਰਦੀ ਪਾਈ ਅਤੇ ਖੜ੍ਹਾ ਉਹ 'ਤੇ ਪਹਿਰਾ ਦੇ ਰਿਹਾ। ਉਹ ਕਹਿੰਦੇ ਵੇਖਿਆ ਝੂਠ ਬੋਲਦਾ ਸੀ। ਵਾਪਸ ਆਏ, ਸਵੇਰ ਹੋਈ, ਕਰਮ ਸਿੰਘ ਰਾਤੀ ਸ਼ਿਕਾਇਤ ਆਈ ਸੀ ਤੇਰੀ, ਕੀ ਹੋਇਆ ਜੀ? ਸਾਹਿਬ ਜੀ ਕਹਿੰਦੇ ਤੂੰ ਡਿਊਟੀ ਨਹੀਂ ਦਿੰਦਾ, ਰਾਤੀ ਡਿਊਟੀ ਨਹੀਂ ਦਿੰਦਾ ਸੀ। ਕਹਿੰਦਾ ਹਾਂ ਜੀ ਠੀਕ ਹੈ ਜੀ, ਮੈਂ ਨਹੀਂ ਸੀ ਪਹਿਰੇ 'ਤੇ। ਉਹ ਅਫਸਰ ਕਹਿਣ ਲੱਗੇ, ਕਰਮ ਸਿੰਘ ਅਸੀਂ ਤੈਨੂੰ ਵੇਖ ਕੇ ਆਏ ਰਾਤੀ ਪਹਿਰੇ 'ਤੇ। ਨਹੀਂ ਜੀ ਸਾਹਿਬ ਜੀ ਮੈਂ ਹੈ ਨਹੀਂ ਸੀ। ਕਹਿੰਦੇ ਝੂਠ ਬੋਲਦਾ ਬਾਬਾ ਕਰਮ ਸਿੰਘ ਜੀ। ਕਹਿੰਦੇ ਰੱਬ ਦੇ ਪਿਆਰੇ ਸੱਚ ਬੋਲਦੇ, ਝੂਠ ਨਹੀਂ ਬੋਲਦੇ। ਫਿਰ ਕਹਿੰਦੇ ਉਹ ਕੌਣ ਸੀ ਰਾਤੀ ਜਿਹੜਾ ਪਹਿਰੇ 'ਤੇ ਖੜ੍ਹਾ ਸੀ? ਉੱਥੇ ਆ ਗਏ ਨਾ ਗੱਲ। ਕਹਿੰਦੇ ਉਹ ਕੌਣ ਸੀ ਜਿਹੜਾ ਨੌਜਵਾਨ ਫੌਜੀ ਖੜ੍ਹਾ ਸੀ ਵਰਦੀ ਸਰਕਾਰੀ ਪਾ ਕੇ? ਬਾਬਾ ਜੀ ਕਹਿਣ ਲੱਗੇ, ਸਾਹਿਬ ਜੀ ਉਹ ਪਤਾ ਕੌਣ ਸੀ? ਪੈਰਾਂ ਦੇ ਗਿਆ ਕਲਗੀਆਂ ਵਾਲਾ ਫੌਜੀਆਂ ਦਾ ਰੂਪ ਧਾਰ ਕੇ, ਪੈਰਾਂ ਦੇ ਗਿਆ ਕਲਗੀਆਂ ਵਾਲਾ ਉਹ ਫੌਜੀਆਂ ਦਾ ਰੂਪ ਧਾਰ ਕੇ, ਫੌਜੀਆਂ ਦਾ ਰੂਪ ਧਾਰ ਕੇ, ਪੈਰਾਂ ਦੇ ਗਿਆ ਕਲਗੀਆਂ ਵਾਲਾ ਉਹ ਫੌਜੀਆਂ ਦਾ ਰੂਪ ਧਾਰ ਕੇ। ਪੈਰਾਂ ਦੇ ਗਿਆ ਕਲਗੀਆਂ ਵਾਲਾ ਲੈ, ਪੈਰਾਂ ਦੇ ਗਿਆ ਕਲਗੀਆਂ ਵਾਲਾ ਐਵੇਂ ਨਹੀਂ ਕਲਗੀਆਂ ਵਾਲਾ ਪਹਿਰਾ ਦਿੰਦਾ, ਕਮਾਈ ਸੀ ਸਰ ਸੰਗਤ ਬਾਬਾ ਜੀ ਦੀ ਕਮਾਈ ਸੀ, ਸਵਾਸ ਸਵਾਸ ਨਾਮ ਨੇ, ਉੱਦਾਂ ਤਾਂ ਨਹੀਂ ਡਿਊਟੀ ਦੇ ਗਿਆ, ਕਮਾਈ ਸੀ। ਸਾਡੇ ਕੋਲ ਗੱਲਾਂ ਬਹੁਤੀਆਂ ਨੇ, ਕਮਾਈ ਤਾਂ ਹੈ ਹੀ ਨਹੀਂ। ਇੱਕ ਸਾਧ ਸੰਗਤ ਜੀ ਆ ਗਿਆ ਪ੍ਰੇਮੀ ਮਹਾਂਪੁਰਖਾਂ ਦੇ ਕੋਲ, ਕਹਿੰਦਾ ਬਾਬਾ ਜੀ ਕਿਰਪਾ ਕਰੋ ਹੋਰ ਵੀ ਲੋਕਾਂ ਦਾ ਭਲਾ ਕਰ ਦਈਆਂ, ਸਾਡਾ ਵੀ ਕਰੋ। ਕਹਿੰਦੇ ਕੀ? ਕਹਿੰਦਾ ਜੀ ਬਰਕਤ ਨਹੀਂ ਰਹਿੰਦੀ ਘਰ ਵਿੱਚ, ਕੰਮ ਕੀ ਕਰਦਾ? ਗੱਡੀ ਚਲਾਉਣਾ ਜੀ, ਟਰੱਕ। ਕਹਿੰਦੇ ਫਿਰ ਮਾਲਾ ਫੇਰਿਆ ਕਰ। ਕਹਿੰਦਾ ਜੀ ਮਾਲਾ ਤਾਂ ਹੈ ਨਹੀਂ ਘਰ 'ਚ। ਬਾਬੇ ਕਹਿੰਦੇ ਲੈ ਫੜ ਮਾਲਾ, ਲੈ ਜਾ, ਅਸੀਂ ਤੈਨੂੰ ਦੇ ਦਿੰਦੇ। ਮਾਲਾ ਲੈ ਲਈ। ਕਹਿੰਦਾ ਜੀ ਹੁਣ ਇਹ ਫੇਰਨੀ ਕਦੋਂ ਆ? ਕਹਿੰਦੇ ਅੰਮ੍ਰਿਤ ਵੇਲੇ ਉੱਠਣਾ ਤੜਕੇ ਹੀ, ਇਸ਼ਨਾਨ ਪਾਣੀ ਕਰਕੇ ਅਤੇ ਬਹਿ ਜਾਣਾ ਆਪਣੇ ਘਰ ਵਿੱਚ। ਲੈ ਕਾਰਜ ਤੇਰੇ ਗੁਰੂ ਕਰੋ, ਤੂੰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਕੇ ਮਾਲਾ ਫੜ ਕੇ ਨਾਮ ਜਪਣਾ, ਕੰਮ ਤੇਰੇ ਕਾਰਜ ਤੇਰੇ ਸਤਿਗੁਰੂ ਆਪ ਸਵਾਰੂ। ਥਿਰ ਕਰ ਵੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ, ਕਰੇ ਤਾਂ ਸਹੀ ਕੋਈ। ਲਓ ਜੀ ਚਾਅ ਚੜ੍ਹ ਗਿਆ ਹੁਣ। ਕਹਿੰਦਾ ਚਲੋ ਕੋਈ ਗੱਲ ਨਹੀਂ, ਤੜਕੇ ਉੱਠਣਾ ਇਹ ਕਿਹੜੀ ਗੱਲ ਹੈ? ਘਰ ਵਾਲੀ ਬੀਬੀ ਨੂੰ ਕਹਿੰਦਾ ਭਾਗਵਨ ਜੇ ਮੈਨੂੰ ਨਾ ਜਾਗ ਆਈ ਤਾਂ ਤੜਕੇ ਉਠਾ ਦੀ। ਅਤੇ ਸਾਧ ਸੰਗਤ ਅਤੇ ਕਹਿੰਦਾ ਸੰਤ ਬਾਬੇ ਦਿਆਲ ਹੋ ਗਿਆ ਵੀ ਹੁਣ ਬਰਕਤਾਂ ਪੈ ਜਾਣੀਆਂ, ਮਾਇਆ ਬੜੀ ਘਰ 'ਚ ਆ ਜਾਣੀ ਆ, ਅਤੇ ਮਾਲਾ ਦੇ ਦਿੱਤੀ ਉਹਨਾਂ ਨੇ, ਮੈਂ ਫੇਰਨੀ ਹੈ ਸੀ ਵਿਚਾਰਾ ਟਰੱਕ ਡਰਾਈਵਰ, ਅਤੇ ਜਾਗ ਆਈ ਨਾ ਤੜਕੇ।
ਉਹ ਬੀਬੀ ਹਾਕਾਂ ਮਾਰੇ ਉੱਠੋ ਜੀ, ਅੰਮ੍ਰਿਤ ਵੇਲਾ ਹੋ ਗਿਆ। ਚਲੋ ਵਿਚਾਰਾ ਔਖਾ ਸਖਾਲਾ ਉੱਠਿਆ, ਕਦੇ ਉੱਠਿਆ ਤਾਂ ਹੈ ਨਹੀਂ ਸੀ। ਇਸ਼ਨਾਨ ਕੀਤਾ, ਮਾਲਾ ਜਿੰਨਾ ਥੋੜ੍ਹਾ ਚਿਰ ਚਲੋ ਫੇਰੀ ਫੇਰੀ, ਦੂਸਰੇ ਦਿਨ ਫੇਰ ਜਾਗਣਾ ਆਏ, ਫਿਰ ਬੀਬੀ ਨੇ ਆਵਾਜ਼ਾਂ ਮਾਰੀਆਂ, ਉੱਠੋ ਜੀ ਅੰਮ੍ਰਿਤ ਵੇਲਾ ਹੋ ਗਿਆ, ਨਾਮ ਜਪੋ। ਬੜਾ ਤੰਗ ਜਿਹਾ ਹੋਇਆ ਵਿਚਾਰਾ, ਫਿਰ ਉੱਠਣਾ ਤਾਂ ਪਿਆ। ਤੀਸਰਾ ਦਿਨ ਫਿਰ ਆਵਾਜ਼ਾਂ ਮਾਰੀਆਂ, ਫਿਰ ਕਹਿੰਦਾ ਇਹ ਮੈਂ ਕਿਹੜੇ ਫਾਹ ਵਿੱਚ ਪੈ ਗਿਆ, ਮੈਥੋਂ ਨਹੀਂ ਇਹ ਕੰਮ ਹੁੰਦਾ। ਫਿਰ ਉਹ ਬੀਬੀ ਕਹਿਣ ਲੱਗੀ, ਜੀ ਸੰਤਾਂ ਦਾ ਬਚਨ ਆ, ਫਿਰ ਬਰਕਤਾਂ ਕਿਵੇਂ ਪੈਣ ਗਈਆਂ। ਕਹਿੰਦਾ ਅਸੀਂ ਕਿਹੜਾ ਸੰਤਾਂ ਦਾ ਬਚਨ ਛੱਡਦੇ ਹਾਂ, ਕੋਈ ਨਹੀਂ ਸੰਤਾਂ ਦਾ ਬਚਨ ਹੀ ਛੱਡਦੇ, ਮਾਲਾ ਹੀ ਫੇਰਨੀ ਆ, ਹੋਰ ਕਿਸੇ ਤਰੀਕੇ ਨਾਲ ਵੀ ਫੇਰ ਹੋ ਜੂ। ਹੁਣ ਗੱਡੀ ਦਾ ਡਰਾਈਵਰ ਸੀ ਸੋਚਦਾ ਰਿਹਾ ਵੀ ਹੁਣ ਮਾਲਾ ਫੇਰਨੀ ਆ, ਜੇ ਨਾ ਫੇਰੀ ਤਾਂ ਮਾਇਆ ਦੇ ਗੱਫੇ ਨਹੀਂ ਘਰ ਬਚਾਉਣੇ, ਬਰਕਤਾਂ ਨਹੀਂ ਪੈਣੀਆਂ, ਕਿੱਦਾਂ ਫੇਰੀਏ ਬਈ। ਸੋਚਦਾ ਰਿਹਾ, ਲੈ ਜੀ ਬੇਅੰਤ ਸੁੱਜ ਗਈ। ਉਹਨੇ ਕੀ ਕਰਿਆ, ਟਰੱਕ ਦੇ ਚੱਕੇ ਨਾਲ ਬੰਨ ਦਿੱਤੀ ਮਾਲਾ। ਲਓ ਜੀ ਗੱਡੀ ਲੈ ਕੇ ਤੁਰ ਪਿਆ, ਹੁਣ ਸੜਕ 'ਤੇ ਜਾਂਦੀ ਗੱਡੀ, ਮਾਲਾ 'ਤੇ ਬੰਨਦੀ ਹੈ ਗੇੜੇ। ਦੋ ਚਾਰ ਮਹੀਨੇ ਲੰਘੇ ਅਤੇ ਕੰਮ ਉੱਥੇ ਦਾ ਉੱਥੇ, ਫਿਰ ਆ ਗਿਆ ਬਾਬਿਆਂ ਦੇ ਕੋਲ। ਕਹਿੰਦਾ ਬਾਬਾ ਜੀ ਉਹ ਬਰਕਤ 'ਤੇ ਪਈ ਨਹੀਂ ਘਰ ਵਿੱਚ, ਕੰਮ 'ਤੇ ਅੱਗੇ ਨਾਲ ਵੀ ਵਿਗੜੀ ਜਾਂਦਾ। ਕਹਿੰਦੇ ਮਾਲਾ ਫੇਰਿਆ ਕਰ। ਕਹਿੰਦਾ ਜੀ ਮਾਲਾ 'ਤੇ ਬਥੇਰੀ ਫਿਰਦੀ ਹੈ, ਕਦੋਂ ਫੇਰਦਾ ਉਹਨਾਂ। ਕਹਿੰਦਾ ਜੀ ਮੈਂ ਤਾਂ ਕੰਮ ਕਰਦਾ, ਕੰਮ ਵੀ ਕਰੀ ਜਾਂਦਾ, ਮਾਲਾ ਵੀ ਫੇਰੀ ਜਾਂਦਾ। ਕਹਿੰਦੇ ਵੀ ਇਹ ਕਿਹੜਾ ਤਰੀਕਾ ਕੰਮ ਦੇ ਨਾਲ ਤੂੰ ਮਾਲਾ, ਸਾਨੂੰ ਵੀ ਢੰਗ ਦੱਸਦੇ ਕੰਮ ਕਰਨ ਦੇ ਨਾਲ ਮਾਲਾ ਕਿਵੇਂ ਫੇਰੀ ਜਾਂਦੀ ਹੈ। ਕਹਿੰਦਾ ਜੀ ਲੈ ਉਹ ਕਿਹੜਾ, ਗੱਡੀ 'ਚ ਲਾਉਣਾ ਮੈਂ, ਚੱਕੇ ਦੇ ਨਾਲ ਬੰਨ ਦਿੱਤੀ, ਜਦੋਂ ਜਾਂਦੀ ਵੱਡੀ ਸੜਕ 'ਤੇ ਮਾਲਾ 'ਤੇ ਬੰਨਦੀ ਗੇੜੇ 'ਤੇ ਕਿਹੜਾ। ਲਓ ਜੀ ਸਰ ਸੰਗਤ ਮਹਾਂਪੁਰ ਕਹਿੰਦੇ ਅੱਛਾ, ਕਹਿੰਦੇ ਤੂੰ ਤਾਂ ਉਹ ਗੱਲ ਕਰਦਾ, ਮਾਥੇ ਤਿਲਕ ਹੱਥ ਮਾਲਾ ਬੰਨ, ਲੋਕ ਨਰਾਮ ਖਲਾਉਣਾ ਜਾਣ, ਦੁਨੀਆਂ ਨੇ ਸਮਝ ਲਿਆ ਰੱਬ ਖਡਾਉਣਾ ਹੀ ਹੈ ਛੋਟਾ ਜਿਹਾ। ਓਹੋ ਇੰਨਾ ਨਹੀਂ ਅਣਜਾਣ, ਮਾਥੇ ਤਿਲਕ ਹੱਥਾਂ ਤੇ ਪੱਦੀ ਮਾਲਾ, ਰੱਬ ਨੂੰ ਖਡਾਉਣਾ ਜਾਣਿਆ, ਮੱਥੇ ਤਲਕ ਹੱਥਾਂ ਤੇ ਬੱਦੀ ਮਾਲਾ, ਉਹ ਰੱਬ ਨੂੰ ਖਡਾਉਣਾ ਜਾਣਿਆ, ਮੱਥੇ ਤਲਕ ਹੱਥਾਂ ਤੇ ਬੱਦੀ ਮਾਲਾ, ਉਹ ਰੱਬ ਨੂੰ ਖਡਾਉਣਾ ਜਾਣਿਆ, ਮੱਥੇ ਤਲਕ ਹੱਥਾਂ ਤੇ ਬੱਦੀ ਮਾਲਾ, ਉਹ ਰੱਬ ਨੂੰ ਖਡਾਉਣਾ ਜਾਣਿਆ, ਲੋਕਾਂ ਨੇ ਖਡਾਉਣਾ ਜਾਣਿਆ, ਗੁਰਦਾਰ ਵੀ ਲੋਕਾਂ ਨੇ ਖਡਾਉਣਾ ਜਾਣਿਆ, ਉਹ ਮੱਥੇ ਤਲਕ ਹੱਥਾਂ ਤੇ ਬੱਦੀ ਮਾਲਾ, ਰੱਬ ਮੱਥੇ ਤਲਕ ਹੱਥਾਂ ਮਾਲਾ, ਮਾਥੇ ਤਿਲਕ ਹੱਥ ਮਾਲਾ ਬੰਨਾ, ਲੋਕ ਨਰਾਮ ਖਲਾਉਣਾ ਜਾਣਾ, ਖਡਾਉਣਾ ਹੀ ਸਮਝ ਲਿਆ। ਸਾਹ ਸਾਜੀ ਸਾਡੇ ਕੋਲ ਕਮਾਈ ਨਹੀਂ, ਕੋਈ ਨਾਮ ਨਹੀਂ, ਕੋਈ ਸੇਵਾ ਨਹੀਂ, ਕੋਈ ਸਿਮਰਨ ਨਹੀਂ, ਗੱਲਾਂ ਬਹੁਤੀਆਂ ਨੇ। ਅਤੇ ਬਾਬਾ ਕਰਮ ਸਿੰਘ ਮਹਾਰਾਜ ਜੀ ਦੀ ਕਮਾਈ ਸੀ, ਬੇਨਤੀ ਕਰਦੇ ਸੀ। ਦੇਖੋ ਡਿਊਟੀ ਦਿੱਤੀ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਅਤੇ ਫੌਜੀਆਂ ਵਾਲੀ ਵਰਦੀ ਪਾ ਕੇ, ਹੁਣ ਗੱਲ ਤਾਂ ਉੱਥੇ ਲੈ ਕੇ ਚਲੋ। ਅਤੇ ਸਾਧ ਸੰਗਤ ਜੀ ਰਾਜਾ ਕਹੀ ਜਾਂਦਾ, ਸੈਣ ਦੱਸਦੇ ਸਹੀ ਕੌਣ ਸੀ ਫਿਰ ਰਾਤੀ ਜਿਹੜਾ ਆਇਆ ਮੇਰੀ ਮਾਲਸ਼ ਕਰ ਗਿਆ, ਕੀ ਦੱਸੀਏ ਸਾਧ ਸੰਗਤ ਜੀ। ਹੁਣ ਕਿਹਦੀਆਂ ਕਿੰਨੀਆਂ ਕੁ ਸਿਫਤਾਂ ਕਰੀਏ, ਦੇਖੋ ਸਾਰੇ ਦਰਜ ਕਰ ਦਿੱਤੇ ਭਗਤ ਮਹਾਰਾਜ ਨੇ ਬਾਣੀ ਦੇ ਵਿੱਚ, ਜੇ ਜੋ ਜੋ ਵੀ ਭਗਤਾਂ ਦੇ ਕੰਮ ਸਵਾਰੇ ਆ ਸਭ ਕੁਝ ਕਰ ਦਿੱਤਾ, ਅਤੇ ਸਾਧ ਸੰਗਤ ਭਗਤ ਬੇਣੀ ਜੀ ਹੋਏ ਆ, ਭਗਤ ਬੇਣੀ ਜੀ, ਅਤੇ ਮਾਲਾ ਫੜ ਕੇ ਘਰ ਵਿੱਚ ਬੈਠੇ ਰਹਿਣਾ ਉਹਨਾਂ ਨੇ, ਮਾਲਾ ਫੇਰੀ ਜਾਣੀ। ਘਰ ਵਿੱਚ ਬਹੁਤ ਗਰੀਬੀ ਸੀ,
ਇਹ ਘਰ ਵਾਲੀ ਬੀਬੀ ਨੂੰ ਇੱਕ ਦਿਨ ਗੁੱਸਾ ਚੜ ਗਿਆ। ਫਿਰ ਕਹਿੰਦੀ ਰਾਮ ਰਾਮ ਕਰਦਾ ਰਹਿੰਦਾ ਘਰ 'ਚ ਬੈਠਾ, ਅੱਗ 'ਤੇ ਪਵੇ ਤੇਰਾ ਰਾਮ, ਮੇਰੇ ਤੇ ਬੱਚੇ ਭੁੱਖੇ ਮਰ ਚੱਲੇ। ਫਿਰ ਸਮਝਾਇਆ ਭਗਤ ਜੀ ਨੇ, ਕਹਿੰਦੀ ਕਹਿੰਦਾ ਗੱਲ ਸੁਣ, ਉਹ ਮੇਰੇ ਰਾਮ ਨੇ ਤੇਰਾ ਕੀ ਵਿਗਾੜਿਆ, ਇਹ ਤੇਰੇ ਕਰਮਾਂ ਦਾ ਫਲ ਹੈ। ਕਹਿੰਦੀ ਏਦਾਂ ਨਹੀਂ ਗੱਲ ਬਣਨੀ, ਉੱਠ ਕੇ ਕਮਾਈ ਕਰੋ, ਫਿਰ ਜਾਓ ਕੋਈ ਨੌਕਰੀ ਪੇਸ਼ਾ ਵੇਖੋ, ਇੱਥੇ ਘਰ ਵਿੱਚ ਬੈਠਿਆਂ ਤੇ ਗੱਲ ਨਹੀਂ ਬਣਨੀ। ਅਤੇ ਸਾਧ ਸੰਗਤ ਚਲੋ, ਕਹਿੰਦਾ ਜੀ ਕੋਈ ਨਹੀਂ ਫਿਰ ਕੱਲ੍ਹ ਜਾਵਾਂਗਾ। ਚਲੇ ਗਏ ਭਗਤ ਬੇਣੀ ਜੀ, ਚਲੇ ਗਏ ਜਾ ਕੇ ਜੰਗਲਾਂ ਦੇ ਵਿੱਚ, ਬਹਿ ਗਿਆ ਮਾਲਾ ਫੇਰਦੇ ਰਹੇ, ਸ਼ਾਮਾਂ ਨੂੰ ਘਰ ਆ ਗਏ। ਹਾਂਜੀ ਨੌਕਰੀ ਮਿਲੀ, ਮਿਲ ਗਈ। ਕਿੱਦਾਂ ਦੀ ਮਿਲੀ? ਰਾਜੇ ਦੇ ਦਰਬਾਰ ਵਿੱਚ ਮੈਂ ਕਥਾ ਕਰਦਾ, ਉਹ ਤਾਂ ਗੱਲ ਤਾਂ ਸੱਚ ਬੋਲਦੀ ਨਾ, ਰਾਜੇ ਦੀ ਕਥਾ ਸੱਚੇ ਰਾਜੇ ਦੀ। ਅੱਛਾ, ਮਹੀਨਾ ਲੰਘ ਗਿਆ ਤਨਖਾਹ ਨਹੀਂ ਮਿਲੀ, ਕੋਈ ਗੱਲ ਨਹੀਂ ਦੇਵੇਗਾ। ਹੋਰ ਮਹੀਨਾ ਲੰਘ ਗਿਆ, ਫਿਰ ਕਹਿੰਦੀ ਜੀ ਤਨਖਾਹ ਨਹੀਂ ਮਿਲੀ। ਫਿਰ ਕਹਿੰਦਾ ਕੋਈ ਨਹੀਂ, 3 ਮਹੀਨੇ ਹੋ ਗਏ, ਫਿਰ ਪੁੱਛਿਆ ਤਨਖਾਹ ਨਹੀਂ ਮਿਲੀ। ਉਹ ਫਿਰ ਕਹਿ ਦਿੰਦਾ ਮਿਲੇਗੀ ਤਨਖਾਹ। ਫਿਰ ਇੱਕ ਦਿਨ ਕਹਿੰਦੀ ਵੀ ਕਿੱਦਾਂ ਦਾ ਤੇਰਾ ਰਾਜਾ, ਤੈਨੂੰ ਲਾਰੇ ਹੀ ਲਾਈ ਜਾਂਦਾ, ਦਿੰਦਾ ਨਹੀਂ ਤਨਖਾਹ। ਹੁਣ 3 ਮਹੀਨੇ ਹੋ ਗਏ, ਭਗਤ ਜੀ ਨੂੰ ਨਾਮ ਜਪਣਾ ਵੀ ਔਖਾ ਹੋ ਗਿਆ, ਔਖਾ ਹੋ ਗਿਆ। ਅੱਜ ਭਗਤ ਜੀ ਗਏ, ਮਨ ਬਰਾਗ ਵਿੱਚ ਹੈ, ਬੈਠੇ ਮਾਲਾ ਫੜ ਕੇ, ਉੱਥੇ ਹੀ ਬਾਹਰ ਸਮਾਧੀ ਲੱਗ ਗਈ। ਹੁਣ ਭਗਵਾਨ ਨੇ ਵੇਖਿਆ ਕਿ ਮੇਰੇ ਪਿਆਰੇ ਨੂੰ ਹੁਣ ਤਾਂ ਨਾਮ ਜਪਣਾ ਵੀ ਔਖਾ ਹੋ ਗਿਆ, ਟਿਕਣ ਨਹੀਂ ਦਿੰਦੇ। ਚਲੋ ਹੁਣ ਚੱਲੀਏ, ਕੰਮ ਸਵਾਰੀਏ ਆਪਣੇ ਪਿਆਰੇ ਦਾ। ਉੱਧਰ ਸਮਾਧੀ 'ਚ ਬੈਠੇ ਨੇ ਭਗਤ ਬੇਣੀ ਜੀ, ਅਤੇ ਭਗਵਾਨ ਜੀ ਨੇ ਭਗਤ ਬੇਣੀ ਜੀ ਦਾ ਰੂਪ ਧਾਰਿਆ, ਆ ਗਏ ਭਗਤ ਬੇਣੀ ਜੀ ਦੇ ਘਰ ਦੇ ਅੱਗੇ, ਆਣ ਕੇ ਕੁੰਡਾ ਖੜਕਾਇਆ। ਉਹਨੂੰ ਕੀ ਨਹੀਂ ਪਤਾ, ਸਭ ਕੁਝ ਜਾਣਦਾ ਨਾ, ਕੁੰਡਾ ਖੜਕਾਇਆ ਇੱਦਾਂ ਕਰਕੇ। ਅੰਦਰੋਂ ਬੀਬੀ ਜੀ ਆਏ, ਇਹ ਬੇਣੀ ਜੀ ਦਾ ਘਰ ਇਹੀ ਆ ਜੀ, ਪਤਾ ਤਾਂ ਹੈ ਸਭ ਕੁਝ। ਹਾਂ ਜੀ ਮੈਂ ਹੀ ਹਾਂ ਜੀ ਉਹਨਾਂ ਦੇ ਘਰ ਵਾਲੀ, ਦੱਸੋ ਕੀ ਕੰਮ ਹੈ। ਵਾਹ ਬਈ ਵਾਹ ਸਾਧ ਸੰਗਤ ਜੀ, ਭਗਤ ਉਹ ਹੋਰ ਰੂਪ ਧਾਰ ਲਿਆ, ਨੌਕਰਾਂ ਚੱਕਰਾਂ ਦਾ ਰੂਪ ਧਾਰ ਕੇ, ਗੱਡੇ ਸਮਾਨ ਦੇ ਨਾਲ ਲੱਦੇ ਹੋਏ ਨੇ, ਮਾਰਕ ਦੇ ਖੰਡ ਦੀਆਂ ਬੋਰੀਆਂ, ਦੇਸੀ ਘਿਓ ਦੇ ਪੀਪੇ, ਕਿਸੇ ਪਾਸੇ ਆਟੇ ਦੀ ਬੋਰੀ, ਪਤਾ ਹੀ ਨਾ ਲੱਗੇ। ਆਹ ਲਓ ਜੀ ਤੁਹਾਡੇ ਜਿਹੜੇ ਬੇਣੀ ਜੀ ਨੇ, ਪਤੀ ਜੀ ਤੁਹਾਡੇ ਰਾਜੇ ਦਰਬਾਰ 'ਚ ਕਥਾ ਕਰਦੇ ਨੇ, ਰਾਜੇ ਨੇ ਸਮਾਨ ਭੇਜਿਆ, ਰੱਖ ਲਓ ਘਰ 'ਚ। ਬੜੀ ਖੁਸ਼ ਹੋਈ ਅਤੇ ਘਰ ਭਰ ਗਿਆ, ਬਰਕਤਾਂ ਪੈ ਗਈਆਂ। ਹੁਣ ਸ਼ਾਮ ਨੂੰ ਭਗਤ ਜੀ ਆਏ, ਮਾਲਾ ਖੀਸੇ 'ਚ ਪਾਈ ਹੋਈ ਹੈ। ਸਵਾਮੀ ਜੀ ਅੱਗੇ ਤਾਂ ਗਾਲਾਂ ਕੱਢਦੀ ਸੀ, ਸਵਾਮੀ ਜੀ ਇੰਨਾ ਸਮਾਨ ਕਾਹਨੂੰ ਭੇਜਣਾ ਸੀ, ਥੋੜ੍ਹੇ ਜਿਹੇ ਤਨਖਾਹ 'ਚ ਪੈਸੇ ਰੱਖ ਲੈਂਦੇ। ਬੜਾ ਸਤਿਕਾਰ ਕਰਦੀ ਹੈ ਅਤੇ ਸਾਧ ਸੰਗਤ, ਕਹਿਣ ਤੋਂ ਭਾਵ ਬੜਾ ਸਤਿਕਾਰ ਕੀਤਾ। ਅਤੇ ਭਗਤ ਜੀ ਕਹਿਣ ਲੱਗੇ ਅਤੇ ਮੈਂ ਤਾਂ ਆਇਆ ਹੀ ਨਹੀਂ, ਮਾਲਾ ਇਹ ਕਿੱਦਾਂ। ਹੁਣ ਸੋਚਣ ਲੱਗ ਪਏ, ਸਵਾਮੀ ਜੀ ਫਿਰ ਇੰਨੇ ਤੁਸੀਂ ਇਹ ਕਾਹਨੂੰ ਕਰਨੇ ਸੀ, ਪੈਸੇ ਥੋੜ੍ਹੇ ਜਿਹੇ ਰੱਖ ਲੈਂਦੇ, ਇੰਨਾ ਸਮਾਨ। ਹੁਣ ਪਿਆਰ ਦੇ ਨਾਲ ਪਹਿਲਾਂ ਗਾਲਾਂ ਦਿੰਦੀ ਸੀ ਸਾਰਾ ਸੰਗਤ, ਇਸੇ ਕਰਕੇ ਮਹਾਰਾਜ ਜੀ ਕਹਿੰਦੇ ਨੇ ਜਿਹੜੇ ਧੀਆਂ ਪੁੱਤਰ ਨੇ, ਭਾਵੇਂ ਘਰ ਵਾਲੀ ਬੀਬੀ ਹੋਵੇ, ਭਾਵੇਂ ਕੋਈ ਕਿ ਮਿੱਤਰ ਸੱਜਣ ਕੁਝ ਵੀ ਹੋਵੇ, ਮਹਾਰਾਜ ਜੀ ਕਹਿੰਦੇ ਮਤਲਬ ਦੇ ਯਾਰ ਨੇ, ਤੂੰ ਕਿਹੜੇ ਭੁਲੇਖੇ 'ਚ ਗੁਰੂ ਨੂੰ ਛੱਡ ਕੇ ਫਸਿਆ। ਇਹ ਮਤਲਬ ਦੇ ਨੇ, ਵੇਖ ਲੈ ਨਹੀਂ ਤਾਂ ਘਰ ਬਹਿ ਕੇ ਡੰਡਾ ਚੁੱਕ ਲੈਣਾ ਘਰ ਵਾਲੀ ਨੇ, ਜੇ ਤਾਂ ਕਮਾ ਕੇ ਲਿਆਉਂਦਾ ਰਿਹਾ ਫਿਰ ਤਾਂ ਸਤਿਕਾਰ ਹੋਵੇਗਾ, ਨਹੀਂ ਤਾਂ ਫਿਰ ਦੂਏ ਭਾਅ 'ਤੇ ਕੰਮ ਚੱਲਦਾ ਹੀ ਹੈ। ਅਤੇ ਸਾਧ ਸੰਗਤ ਇਸੇ ਕਰਕੇ ਮਹਾਰਾਜ ਜੀ ਕਹਿੰਦੇ ਨੇ ਆਪਣੇ ਹੀ ਸੁੱਖ ਸਿਓ ਜੰਗ ਫਾਂਦਿਓ, ਕੋ ਕਾਹੂ ਕੋ ਨਾਹੀ, ਐਵੇਂ ਆਪਣਾ ਜਨਮ ਗਵਾਈ ਜਾਂਦਾ। ਸਭ ਮਤਲਬ ਦੇ ਨੇ, ਭਾਵੇਂ ਕੋਈ ਧੀਆਂ ਹੋਣ, ਪੁੱਤਰ ਹੋਵੇ, ਘਰ ਵਾਲੀ ਹੋਵੇ, ਮਿੱਤਰ ਸੱਜਣ ਕੋ ਰਿਸ਼ਤੇਦਾਰ ਹੋਵੇ, ਸਾਰੇ ਹੀ ਇੱਕ ਨਹੀਂ ਮਹਾਰਾਜ ਜੀ ਕਹਿੰਦੇ, ਉਹ ਸਾਰੇ ਹੀ ਸੁਣ ਤੇ ਸਹੀ ਪਿਆਰ ਦੇ ਨਾਲ। ਉਹ ਮਤਲਬ ਦੇ ਸਭ ਯਾਰ ਜੀ ਵਿੱਚ ਦੁਨੀਆਂ ਦੇ ਝੂਠਾ ਹੈ ਪਿਆਰ, ਮਤਲਬ ਦੇ ਸਭ ਯਾਰ ਜੀ ਵਿੱਚ ਦੁਨੀਆਂ ਦੇ ਝੂਠਾ ਹੈ ਪਿਆਰ, ਜੀ ਵਿੱਚ ਦੁਨੀਆਂ ਦੇ ਆਪਣੇ ਹੀ ਸੁੱਖ ਸਿਓ ਜਗ ਫਾਂਦਿਓ, ਆਪਣੇ ਹੀ ਸੁੱਖ ਸਿਓ ਜਗ ਫਾਂਦਿਓ, ਕੋ ਕਾਹੂ ਕੋ ਨਾਹੀ ਜੀ ਸਭ ਮਤਲਬ ਦੇ, ਮਤਲਬ ਦੇ ਸਭ ਯਾਰ, ਆਪਣੇ ਹੀ ਸੁੱਖ ਸਿਓ ਸਭ ਲਾਗੇ, ਆਪਣੇ ਹੀ ਸੁੱਖ ਸਿਓ ਸਭ ਲਾਗੇ, ਉਹ ਕਿਆ ਦਾਰਾ ਕਿਆ ਮੀਤ ਜੀ ਵਿੱਚ ਦੁਨੀਆਂ ਦੇ ਮਤਲਬ ਦੇ ਸਭ ਯਾਰ, ਮਤਲਬ ਲੈ
ਸਭ ਯਾਰ ਜੀਵਤ ਦੁਨੀਆ ਦੇ ਝੂਠਾ ਪਿਆਰ ਜੀਵਤ ਦੁਨੀਆ ਦੇ ਆਪਣੇ ਹੀ ਸੁਖ ਸੋ ਸਭ ਲਾਗੇ ਕਿਆ ਦਾਰਾ ਕਿਆ ਮੀਤ ਆਪਣੇ ਆਪਣੇ ਇਸ ਕਰਕੇ ਸਾਧਸੰਗ ਜੀ ਅਤੇ ਉਹ ਵਿਚਾਰ ਕਰਦੇ ਸੀ ਦੇਖੋ ਭਗਤ ਬੇਣੀ ਜੀ ਦੇ ਨੌਕਰ ਬਣ ਕੇ ਆ ਗਿਆ ਸਮਾਨ ਲੈ ਕੇ ਚਲੋ ਹੁਣ ਇੱਥੇ ਕਿ ਆਪਾਂ ਸਮਾਪਤੀ ਕਰ ਦਈਏ ਅਤੇ ਸਾਧ ਸੰਗਤ ਬੇਨਤੀ ਕਰਦੇ ਦੇਖੋ ਪਹਿਰੇ ਦਿੱਤੇ ਨੇ ਡਿਊਟੀਆਂ ਦਿੱਤੀਆਂ ਨੇ ਨੌਕਰ ਬਣ ਬਣ ਕੇ ਰੱਬ ਘਰ ਆਇਆ ਹੁਣ ਰਾਜਾ ਪੁੱਛਦਾ ਕਹਿੰਦਾ ਸੈਣ ਦੱਸਦੇ ਸਹੀ ਗੱਲ ਨਿਬੜੇ ਵਿੱਚੋਂ ਉਹ ਕੌਣ ਸੀ ਮੇਰੀ ਮਾਲਿਸ਼ ਕਰ ਗਿਆ ਰਾਤੀ ਕਹਿੰਦੇ ਨਾ ਜੀ ਸੈਣ ਜੀ ਮੇਰੇ ਘਰ ਤਾਂ ਸੰਤ ਆਏ ਸੀ ਮੈਂ ਇੱਥੇ ਕੀਰਤਨ ਕਰਦੇ ਸੀ ਸੁਣਦਾ ਸੀ ਮੈਂ ਤਾਂ ਕੀਰਤਨ ਮੈਥੋਂ ਤਾਂ ਆਇਆ ਨਹੀਂ ਰਾਤ ਗਿਆ ਕਹਿੰਦੇ ਨਹੀਂ ਤੂੰ ਸੀ ਕਹਿੰਦੇ ਨਹੀਂ ਰਾਜਾ ਜੀ ਮੈਨੂੰ ਤਾਂ ਆਇਆ ਵੀ ਤੈਨੂੰ ਭੁਲੇਖਾ ਹੀ ਹੈ ਦੱਸਦੇ ਸਹੀ ਕੌਣ ਸੀ ਸੈਣ ਜੀ ਕਹਿੰਦੇ ਰਾਜਾ ਜੀ ਐ ਵੀ ਭੁਲੇਖਾ ਹੀ ਹੈ ਐਵੇਂ ਰਾਜਿਆ ਭੁਲੇਖਾ ਤੈਨੂੰ ਪੈ ਗਿਆ ਆਇਆ ਨੀ ਦੁਬਾਰੇ ਤੇਰੇ ਮੈਂ ਐ ਮਹਿਰਾਜ ਆਪ ਲੇਖਾ ਤੈਨੂੰ ਪੈ ਗਿਆ ਉਹ ਆਇਆ ਨੀ ਦੁਬਾਰੇ ਤੇਰੇ ਮੈਂ ਤੈਨੂੰ ਪੈ ਗਿਆ ਉਹ ਆਇਆ ਨੀ ਦੁਬਾਰੇ ਤੇਰੇ ਮੈਂ ਐ ਰਾਜ ਆਪ ਲੇਖਾ ਤੈਨੂੰ ਪੈ ਗਿਆ ਉਹ ਆਇਆ ਨੀ ਦੁਬਾਰੇ ਤੇਰੇ ਮੈਂ ਤੈਨੂੰ ਪੈ ਗਿਆ ਉਹ ਆਇਆ ਨੀ ਦੁਬਾਰੇ ਤੇਰੇ ਮੈਂ ਐ ਮਹਿਰਾਜ ਆਪ ਲੇਖਾ ਤੈਨੂੰ ਪੈ ਗਿਆ ਉਹ ਆਇਆ ਨੀ ਦੁਬਾਰੇ ਤੇਰੇ ਮੈਂ ਲੇਖਾ ਤੈਨੂੰ ਪੈ ਗਿਆ ਐਵੇਂ ਰਾਜਿਆ ਭੁਲੇਖਾ ਪੈ ਗਿਆ ਆਇਆ ਨੀ ਆਇਆ ਨੀ ਕਹਿੰਦੇ ਕੌਣ ਸੀ ਪਤਾ ਲੱਗ ਗਿਆ ਕਹਿੰਦੇ ਰਾਜਾ ਜੀ ਮੈਂ ਨਹੀਂ ਆਇਆ ਮੇਰੀ ਜਗ੍ਹਾ ਰੱਬ ਡਿਊਟੀ ਦੇ ਗਿਆ ਰਾਜਾ ਹੈਰਾਨ ਹੋ ਗਿਆ ਕਹਿੰਦਾ ਇਹ ਗੱਲ ਬਣ ਗਈ ਇਸੇ ਕਰਕੇ ਮੇਰੇ ਸਰੀਰ ਤੋਂ ਅਜੇ ਵੀ ਆਨੰਦ ਆਈ ਜਾਂਦਾ ਰੋ ਰੋ ਮੇਰਾ ਖੜਿਆ ਪਿਆ ਹਾਂ ਜੀ ਇਸੇ ਕਰਕੇ ਅਤੇ ਸਾਧ ਸੰਗ ਰਾਜੇ ਨੂੰ ਹਾਰ ਪਾਇਆ ਗੱਲ 'ਚ ਕਹਿੰਦਾ ਆ ਜਾ ਫਿਰ ਰਾਜਾ ਸਿੰਘਾਸਣ ਤੋਂ ਪੁੰਜੇ ਆ ਗਿਆ ਉੱਤੇ ਸੈਣ ਜੀ ਨੂੰ ਬਿਠਾ ਦਿੱਤਾ ਰਾਜੇ ਨੇ ਮੱਥਾ ਟੇਕਿਆ ਆਪਣੇ ਨੌਕਰ ਨੂੰ ਕਹਿੰਦਾ ਸੈਣ ਜੀ ਅੱਜ ਤੋਂ ਤੂੰ ਰਾਜਾ ਆਖੋ ਸਤਨਾਮ ਉਸ ਦਿਨ ਤੋਂ ਫਿਰ ਇਹਨਾਂ ਨੂੰ ਰਾਜਾ ਲੋਕ ਕਹਿਣ ਲੱਗ ਪਏ ਉਸ ਦਿਨ ਤੋਂ ਰਾਜੇ ਪੈ ਗਏ ਇਹਨਾਂ ਦਾ ਨਾਮ ਸੈਣ ਨਾਈ ਜੀ ਉਹ ਫਿਰ ਭਗਤਾਂ 'ਚ ਆ ਗਏ ਸੈਣ ਨਾਈ ਬੁਤਕਾਰੀ ਆ ਘਰ ਘਰ ਮੈਂ ਸੁਣਿਆ ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ ਭਗਤਾਂ 'ਚ ਆ ਗਏ ਇਹ ਸੀ ਭਗਤਾਂ ਦੀ ਮਹਿਮਾ ਸਾਧ ਸੰਗ ਜੀ ਰੱਬ ਦੇ ਪਿਆਰਿਆਂ ਦੀ ਇੰਨੀਆਂ ਕੁ ਬੇਨਤੀਆਂ ਹੁਣ ਪ੍ਰਵਾਨ ਕਰ ਲਿਓ ਬੜੀ ਖੁਸ਼ੀ ਹੋਈ ਮਨ ਨੂੰ ਬੜਾ ਚਾਅ ਹੋਇਆ ਅਤੇ ਸਾਧ ਸੰਗ ਜੀ ਬਾਹਰੋਂ ਵੀ ਸੰਗਤ ਨੇ ਆਣ ਕੇ ਦਰਸ਼ਨ ਦਿੱਤਾ ਇੱਥੇ ਵੀ ਸੰਗਤ ਨੂੰ ਬੜਾ ਚਾਅ ਸੀ ਅਤੇ ਸੰਗਤ ਨੇ ਆਉਣਾ ਹੈ ਦਰਸ਼ਨ ਕਰਾਂਗੇ ਅਤੇ ਸਾਨੂੰ ਵੀ ਬੜਾ ਚਾਅ ਹੋਇਆ ਸੰਗਤ ਦੇ ਵਿੱਚ ਬਹੁਤੀ ਹਿਲ ਜੁਲ ਨਹੀਂ ਹੋਈ
ਬੜਾ ਇੱਦਾਂ ਫਿਰ ਮਨ ਨੂੰ ਖੁਸ਼ੀ ਹੁੰਦੀ ਜਦੋਂ ਸੰਗਤ ਜੁੜੀ ਰਹੇ ਅਤੇ ਪਿਆਰ ਵਾਲੀ ਆ ਸੰਗਤ ਬਹੁਤ ਅਤੇ ਇੱਦਾਂ ਹੁਣ ਕੱਲ੍ਹ ਨੂੰ ਵੀ ਕਿਰਪਾ ਕਰਿਓ ਜਿਹੜੇ ਪ੍ਰੇਮੀ ਬਾਹਰੋਂ ਆਏ ਨੇ ਅਤੇ ਸਾਧ ਸੰਗਤ ਹੋਰ ਵੀ ਸੰਗਤਾਂ ਨੂੰ ਨਾਲ ਲੈ ਕੇ ਆਇਓ ਅਤੇ ਕਿਰਪਾ ਹੋ ਜਾਵੇ ਹੋਰ ਵੀ ਆਪਦੀਆਂ ਦੇ ਰਾਜਾ ਰਜ ਕੇ ਦਰਸ਼ਨ ਕਰੀਏ ਅਤੇ ਸੰਗਤਾਂ ਦੇ ਪਿਆਰ ਵਾਲੀਆਂ ਹੀ ਆ ਸਾਰੀਆਂ ਜਿਨ੍ਹਾਂ ਦੇ ਦਰਸ਼ਨ ਹੋਏ ਨੇ ਚਲੋ ਦਰਸ਼ਨ ਤਾਂ ਅੱਗੇ ਵੀ ਕੀਤੇ ਨੇ ਇੱਥੋਂ ਹੁਣ ਆਪਾਂ ਬੈਠੇ ਨੇ ਇੱਦਾਂ ਫਤਿਹ ਬੁਲਾ ਲੈਣੀ ਆਪਦੀਆਂ ਦੇ ਚਰਨਾਂ 'ਚ ਅਤੇ ਸਾਧ ਸੰਗਤ ਕੱਲ੍ਹ ਨੂੰ ਫਿਰ ਆਪਦੀਆਂ ਨੇ ਦਰਸ਼ਨ ਦੇਣੇ ਜੇ ਸਤਿਗੁਰਾਂ ਨੇ ਕਿਰਪਾ ਕੀਤੀ ਅਤੇ ਇੰਨੀਆਂ ਕੁ ਬੇਨਤੀਆਂ ਹੁਣ ਪ੍ਰਵਾਨ ਕਰ ਲਿਓ ਅਮਰ ਸਕੋ ਖੰਡੇ ਵਾਟੇ ਦਾ ਗੁਰੂ ਵਾਲੇ ਬਣੋ ਸਾਧ ਸੰਗਤ ਜੀ ਜਨਮ ਸਫਲਾ ਹੋ ਜਾਵੇ ਅਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਸਾਰੇ ਭੈਣ ਭਾਈ ਭੁੱਲਾਂ ਦੀ ਦਿਓ ਮਾਫ਼ੀ ਬੁਲਾਓ ਫਤਿਹ ਪਿਆਰ ਦੇ ਵਿੱਚ ਆਣ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਂ ਸਤਿਗੁਰੂ ਮੈਂ ਪਾਇਆ ਇਹ ਰਾਗ ਲਖਨ ਪਰਵਾਰ ਪਰੀਆ ਸਭ ਦੀਆਂ ਬਣਿਆਈਆਂ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਹਰ ਨਾਲ ਰਹੁ ਤੂੰ ਮੰਨੋ ਮੇਰੇ ਦੁੱਖ ਸਾਂਝੇ ਸਾਰਣਾ ਸਭ ਨਾਗਲਾ ਸਮਰੱਥ ਸਵਾਮੀ ਸੋ ਕੇ ਮਨੋ ਵਿਸਾਰ ਸਾਹਿਬਾ ਕਿਆ ਨਹੀਂ ਕਰਦੇ ਇਸ ਸਦਾ ਸਤਲਾ ਤੇਰੀ ਨਾਮ ਮਨ ਵਸਾਵੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੇ ਰਹਿ ਸੱਚ ਸਾਤ ਨਾਮ ਉਧਾਰ ਮੇਰਾ ਦਿਨ ਭੁੱਖਾ ਸਭ ਗਵਾਇਆ ਸਦਾ ਕੁਰਬਾਨ ਕੀਤਾ ਗੁਰੂ ਵਿੱਚੋਂ ਜੈ ਦਿਆਰੇ ਵਧਾਇਆ ਵਾਦੇ ਪੰਥ ਸ਼ਬਦ ਭਾਰਤ ਬਾਂਧੇ ਭਾਰਤ ਬਾਂਧੇ ਸ਼ਬਦ ਵਾਦੇ ਕਾਲਾ ਕਰ ਸਾਰੀਆਂ ਤੁਰ ਕਰਮ ਪਾਇਆ ਭੁਗਦਿਨ ਕੋਸੇ ਨਾਮ ਹਰ ਕੇ ਲਾਗੇ ਹੇ ਆਨੰਦ ਸਰੋਂ ਵੱਡ ਭਾਗਿਓ ਸਗਲ ਮਨੋਰਥ ਪੂਰੇ ਲੋਕ ਸੰਤਾਪ ਤੇ ਸੁਣੀ ਸੱਚੀ ਬਾਣ ਤੇ ਬਲੀਤ ਕਹਿਤੇ ਗੁਰ ਸਤਿਗੁਰ ਰਹੇ ਭਰਪੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਭ ਤੇਰਾ ਵਾਹਿਗੁਰੂ।